ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਰਾਗ ਆਸਾ ਮਹੱਲਾ ਪਹਿਲਾ। ਅਸ਼ਟਪਦੀਆ ਘਰ ਤੀਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਦੂਰ। ਸੇ ਸਿਰ ਘਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਜਿਨ੍ਹਾਂ ਦੇ ਸਿਰ 'ਤੇ ਸੋਹਣੀਆਂ ਪੱਟੀਆਂ ਦਾ ਮਤਲਬ ਰੇਸ਼ਮੀ ਕੱਪੜੇ ਸੋਹੰਦੇ ਸੀ ਅਤੇ ਮਾਂਗ ਵਿੱਚ ਸੰਦੂਰ ਸੀ ਅਤੇ ਉਹ ਮਹਿਲਾਂ ਵਿੱਚ ਹੁੰਦੀਆਂ ਸੀ ਅਤੇ ਹੁਣ ਉਹਨਾਂ ਨੂੰ ਮਹਿਲਾਂ ਵਿੱਚ ਬਹਿਣ ਦਾ ਹੁਕਮ ਨਹੀਂ ਹੈ, ਕਿਉਂਕਿ ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਧੂੜ, ਕਿਉਂਕਿ ਉਹਨਾਂ ਦਾ ਜਿਹੜਾ ਸਿਰ ਹੈਗਾ ਮੁੰਨਿਆ ਹੋਇਆ ਹੈ ਅਤੇ ਗਲ ਵਿੱਚ ਆਵੈ ਧੂੜ। ਕਹਿੰਦੇ ਉਹਨਾਂ ਦੀਆਂ ਗੱਲਾਂ ਦੇ ਵਿੱਚੋਂ ਜਿਹੜੀ ਹੈਗੀ ਆ ਉਹ ਅਗਿਆਨਤਾ ਨਜ਼ਰ ਆਉਂਦੀ ਆ। ਭਗਤ ਕਬੀਰ ਜੀ ਦਾ ਬਚਨ ਹੈ, ਮਾਈ ਮੁੰਡੋ ਤਿਸ ਗੁਰੂ ਕੀ ਜਾਤੇ ਭਰਮ ਨਾ ਜਾਏ। ਕਹਿੰਦੇ ਜਿਹੜਾ ਗਿਆਨ ਤੁਹਾਡਾ ਭਰਮ ਨਹੀਂ ਦੂਰ ਕਰ ਸਕਦਾ, ਉਹਦੀ ਜਿਹੜੀ ਮਾਂ ਦਾ ਸਿਰ ਮੁੰਨ ਦੇਣਾ ਚਾਹੀਦਾ ਹੈ। ਭਾਵ ਉਹਦੀ ਮਤ ਦੀ ਅਗਿਆਨਤਾ ਦੂਸਰਿਆਂ ਨੂੰ ਦੱਸ ਦੇਣੀ ਚਾਹੀਦੀ ਹੈ। ਗੱਲ ਵਿੱਚ ਆਵੇ ਧੂੜ, ਜਿਵੇਂ ਗੁਰਬਾਣੀ ਦਾ ਇੱਕ ਹੋਰ ਬਚਨ ਵੀ ਆਉਂਦਾ ਹੈ, ਬਿਰਥਾ ਨਾਮ ਬਿਨਾ ਤਨ ਅੰਧ, ਮੁੱਖ ਆਵਤ ਤਾਕੇ ਦੁਰਗੰਧ। ਜਿਹਦੇ ਮੁੱਖ ਵਿੱਚੋਂ ਸੱਚ ਦਾ ਗਿਆਨ ਨਹੀਂ ਨਿਕਲਦਾ ਹੈਗਾ, ਨਿਰਾਕਾਰ ਦਾ ਗਿਆਨ ਨਹੀਂ ਨਿਕਲਦਾ ਹੈਗਾ, ਉਹਦੇ ਮੁੱਖ ਵਿੱਚੋਂ ਦੁਰਗੰਧ ਆਉਂਦੀ ਹੈ। ਜਿਹੜਾ ਸੱਚਾ ਮਹਿਲ ਹੈਗਾ, ਜਿਹੜਾ ਨਿੱਜ ਘਰ ਹੈਗਾ, ਉਹਦੇ ਵਿੱਚ ਉਹਨੂੰ ਹੀ ਬਹਿਣ ਦਾ ਹੁਕਮ ਹੈਗਾ ਜਿਹਦੇ ਅੰਦਰ ਸੱਚ ਹੋਵੇ। ਸੱਚ ਮਿਲੇ ਸੰਤੋਖੀਆਂ। ਹੁਣ ਮੰਗੀ ਪਾਏ ਸੰਦੂਰ, ਪੱਟੀਆਂ, ਇਹ ਸਾਰੇ ਜਿਹੜੇ ਸ਼ਬਦ ਹੈਗੇ ਇਹ ਸਮਝਾਉਣ ਦੇ ਲਈ ਇਹ ਅਲੰਕਾਰ ਵਰਤੇ ਗਏ ਹੈਗੇ ਆ। ਹੁਣ ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਆਉਂਦਾ ਹੈ, ਧਣੀ ਬਿਹੂਣਾ ਪਾਟ ਪਟੰਬਰ, ਭਾਹੇ ਸੇਤੀ ਜਾਲੇ, ਧੂੜ ਵਿੱਚ ਲੋਡੰਦੜੀ ਸੋਹਾਂ, ਨਾਨਕ ਤੈਸੈ ਨਾਲੇ। ਭਗਤ ਕਬੀਰ ਜੀ ਕਹਿ ਰਹੇ ਹਨ, ਜਿਹਦੇ ਕੋਲ ਨਾਮ ਤਨ ਨਹੀਂ ਹੈਗਾ, ਉਹਦੇ ਜਿਹੜਾ ਪਾਟ ਪਟੰਬਰ ਹੈਗੇ ਉਹ ਅੱਗ ਦੇ ਨਾਲ ਜਾਲੇ ਜਾਂਦੇ ਆ। ਹੁਣ ਅੱਗ ਦੇ ਨਾਲ ਜਿਹੜੇ ਜਾਲੇ ਜਾਂਦੇ ਆ, ਇਹ ਕੋਈ ਕੱਪੜੇ ਦੀ ਗੱਲ ਨਹੀਂ ਹੈ, ਕਿਉਂਕਿ ਕਰਮੀ ਆਵੇ ਕੱਪੜਾ। ਹੁਣ ਆਤਮਾ ਦਾ ਕੱਪੜਾ ਜਿਹੜਾ ਪਾਟ ਹੈਗਾ ਉਹ ਸਰੀਰ ਹੈਗਾ। ਕਹਿੰਦੇ ਕਿ ਜਿਹਦੇ ਅੰਦਰ ਨਾਮ ਤਾਂ ਨਹੀਂ ਹੈ, ਉਹਦਾ ਜਿਹੜਾ ਪਾਟ ਪਟੰਬਰ ਹੈ ਉਹ ਅੱਗ ਨਾਲ, ਉਹਦਾ ਸਰੀਰ ਬਾਅਦ 'ਚ ਅੱਗ ਨਾਲ ਹੀ ਸੜ ਜਾਂਦਾ ਜਦੋਂ ਸਰੀਰ ਛੱਡ ਜਾਂਦਾ ਹੈਗਾ। ਅਤੇ ਉਹਦੇ ਨਾਲੋਂ ਕਹਿੰਦੇ ਬੈਟਰ ਕਿਹੜੀ ਹੈਗੀ ਆ, ਬੁੱਧੀ ਦੀ ਗੱਲ ਕਰਦੇ, ਅਕਲ ਦੀ ਗੱਲ ਕਰੀ, ਕਿਹੜੀ ਬੁੱਧੀ ਚੰਗੀ ਹੈਗੀ। ਕਹਿੰਦੇ ਧੂੜੀ ਵਿੱਚ ਲਡੰਦਰੀ ਸੋਹਾਂ। ਹੁਣ ਧੂੜ ਤਾਂ ਹੈਗੀ ਆ, ਧੱਦਾ ਧੂਰ ਪਨੀਤ ਤੇਰੇ ਜਨਮ। ਧੂੜੀ ਉਹਨਾਂ ਕੋਲ ਕਿਹੜੀ ਹੁੰਦੀ ਹੈ, ਸੱਚ ਦੇ ਗਿਆਨ ਦੀ ਧੂੜੀ ਹੁੰਦੀ ਹੈ। ਅਤੇ ਜਿਹਦੇ ਸਹਿ ਨਾਲ ਹੈਗਾ, ਜਿਹਦੇ ਹੁਕਮ ਨਾਲ ਹੈਗਾ, ਉਹ ਜਿਹੜੀ ਹੈਗੀ ਆ ਧੂੜੀ ਵਿੱਚ, ਜਿਵੇਂ ਐਗਜ਼ਾਮਪਲ ਦੇ ਕੇ ਦੱਸਿਆ ਕਿ ਜੇ ਇੱਕ ਤਾਂ ਹੈਗੀ ਵੀ ਜਿਹੜੀ ਸੰਸਾਰੀ ਆ, ਔਰ ਬੜੇ ਪਾਟ ਪਟੰਬਰ ਹੀਰੇ ਮੋਤੀ ਲਾਏ, ਬੜੇ ਸੁੰਦਰ ਕੱਪੜੇ ਪਹਿਨੇ ਹੈਗੇ, ਸੰਤ ਹੈ ਜਾਂ ਹੋਰ ਹੈ, ਪੰਡਤ ਹੈ, ਜਿਹੜੇ ਟਿੱਕੇ ਲਾ ਕੇ ਕਈ ਬੜੇ ਵਧੀਆ ਕੱਪੜੇ ਪਾ ਕੇ ਬਾਹਰ ਨਿਕਲਦੇ ਹੈਗੇ ਕਿ ਦੇਖਣ ਵਾਲੇ ਨੂੰ ਲੱਗੇ ਕਿ ਸੰਤ ਬੜਾ ਪਹੁੰਚਿਆ ਹੋਇਆ। ਇਸ ਤਰ੍ਹਾਂ ਉਹਨਾਂ ਦੇ ਬਹੁਤ ਕੀਮਤੀ ਵਸਤਰ ਹੁੰਦੇ ਆ। ਇੱਕ ਜਿਹੜੇ ਭਗਤ ਹੁੰਦੇ ਆ, ਉਹ ਵਿਚਾਰੇ ਦੇਸੀ ਜਿਹੇ ਕੱਪੜੇ ਹੁੰਦੇ ਉਹਨਾਂ ਦੇ, ਵੀ ਕਹਿੰਦੇ ਭਾਵੇਂ ਉਹ ਧੂੜ ਨਾਲ ਲਿਬੜੇ ਹੋਣ, ਪਰ ਉਹਨਾਂ ਦੇ ਜਿਹੜਾ ਸੱਚ ਨਾਲ ਹੁੰਦਾ ਹੈਗਾ। ਜਿਹਨਾਂ ਦੇ ਅੰਦਰ ਸੱਚ ਹੁੰਦਾ ਹੈ, ਉਹਨਾਂ ਦੇ ਉੱਪਰੋਂ ਬਾਹਰੀ ਵਿਖਾਵਾ ਜਿੱਦਾਂ ਦਾ ਵੀ ਮਰਜ਼ੀ ਹੋਵੇ, ਉਹ ਚੰਗੇ ਹੈਗੇ। ਹੁਣ ਜਿਹੜੇ ਦੂਸਰੇ ਹੁੰਦੇ ਆ ਮੋਸਟਲੀ ਕਹਿੰਦੇ, ਪੰਥਾ ਪ੍ਰੇਮ ਨਾ ਜਾਣੇ ਭੂਲੀ ਫਿਰੇ ਗਵਾਰ, ਨਾਨਕ ਹਰ ਵਿਸਰਾਏ ਕੇ ਪਾਉਂਦੇ ਨਰਕ ਅੰਧਾਰ। ਹੁਣ ਜਿਹੜੇ ਰਸਤਾ ਤਾਂ ਜਾਣਦੇ ਨੇ, ਭੁੱਲੇ ਦਾ ਆਪ ਫਿਰਦੇ ਗਵਾਰ ਹੈਗੇ। ਕਹਿੰਦੇ ਹੁਕਮ ਨੂੰ ਛੱਡਿਆ ਹੁੰਦਾ, ਹੁਕਮ ਦੇ ਅਨੁਸਾਰ ਹੀ ਨਹੀਂ ਹੁੰਦੇ, ਆਪਣੀ ਮਰਜ਼ੀ ਦੇ ਅਨੁਸਾਰ ਹੀ ਹੁੰਦੇ ਆ, ਇਸ ਕਰਕੇ ਉਹ ਨਰਕ ਵਿੱਚ ਪਾਏ ਜਾਂਦੇ ਹੈਗੇ। ਹੁਣ ਇੱਥੇ ਜਿੱਦਾਂ ਇਹ ਆਇਆ ਸੀਗਾ ਕਿ ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਦੂਰ। ਆਪਣੀ ਸਨਾਤਨ ਮਤ ਹੈ, ਜਿਵੇਂ ਪੰਡਤ ਹੈ ਜਾਂ ਬ੍ਰਾਹਮਣ ਹੈਗਾ, ਕਹਿੰਦੇ ਸੋ ਪੰਡਤ ਜੋ ਮਨ ਪ੍ਰਬੋਧੇ, ਰਾਮ ਨਾਮ ਆਤਮ ਮੈਂ ਸੋਧੇ। ਪਹਿਲਾਂ ਇਹ ਰਾਮ ਨਾਮ ਜਿਹੜਾ ਸੀਗਾ ਆਤਮਾ ਦਾ ਗਿਆਨ ਲੈਂਦੇ ਸੀ। ਕਹਿੰਦੇ ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੇ। ਬ੍ਰਾਹਮਣ ਵੀ ਉਹੀ ਹੈਗਾ ਜੋ ਬ੍ਰਹਮ ਦੀ ਵਿਚਾਰ, ਪਹਿਲਾਂ ਇਹ ਵਿਚਾਰ ਕਰਦੇ ਹੁੰਦੇ ਸੀਗੇ, ਦੂਸਰਿਆਂ ਨੂੰ ਇਹ ਗਿਆਨ ਦਿੰਦੇ ਹੁੰਦੇ ਸੀਗੇ। ਪੰਡਤ ਰੋਵੇ ਗਿਆਨ ਗਵਾ। ਜਦੋਂ ਇਹਨਾਂ ਨੇ ਗਿਆਨ ਗਵਾ ਦਿੱਤਾ, ਇਹਨਾਂ ਨੇ ਵੇਦ ਕੀ ਪੁੱਤਰੀ ਸਿਮਰਤੀ ਪਾਈ, ਸੰਕਲ ਜੇਵੜੀ ਲਹਿ ਆਈ। ਇਹਨਾਂ ਨੇ ਵੇਦ ਵਿੱਚ ਜਦੋਂ ਸਿਮਰਤੀ ਘੜ ਲਈ ਤਾਂ ਉਹਦੇ ਨਾਲ ਜਿਹੜੀ ਮਾਇਆ ਵਾਲਾ ਸਰੀਰ ਸੀਗਾ ਉਹਦੀ ਮੂਰਤੀ ਬਣਾ ਲਈ। ਉਹ ਸ਼ੁਰੂ ਹੋਣ ਤੋਂ ਬਾਅਦ ਫਿਰ ਇਹਨਾਂ ਨੂੰ ਜਿਹੜਾ ਸੱਚ ਦੇ ਨਾਲ ਤਾਂ ਇਹਨਾਂ ਨੇ ਨਾਤਾ ਤੋੜਿਆ, ਆਪਣੀ ਮਨ ਮਰਜ਼ੀ ਪੈਦਾ ਕਰ ਲਈ। ਉਹਦੇ ਕਰਕੇ ਫਿਰ ਉਹ ਬਾਬਰ ਦੇ ਟਾਈਮ 'ਤੇ ਇਹਨਾਂ ਦਾ ਜਿਹੜੀ ਆ ਉੱਪਰ ਦਿਸੀ ਦੁਰਦਸ਼ਾ ਹੋਈ ਸੀ। ਪਰ ਇਹ ਧਾਰਮਿਕ ਪੱਖ ਤੋਂ ਜਦੋਂ ਦੇਖਦੇ ਹਾਂ ਅਤੇ ਅੰਦਰੂਨੀ ਗੱਲ ਹੈ ਕਿ ਜਿਹੜੇ ਇਹ ਬੜੇ ਸੁੰਦਰ ਪੁਸ਼ਾਕੇ ਪਾ ਕੇ ਇਹਨਾਂ ਨੂੰ ਰਾਜ ਮਹਿਲ ਵਿੱਚ ਬਿਠਾਇਆ ਜਾਂਦਾ ਸੀ ਪਹਿਲਾਂ। ਬਾਅਦ ਵਿੱਚ ਜਦੋਂ ਇਹਨਾਂ ਨੇ ਸੱਚ ਨੂੰ ਛੱਡ ਦਿੱਤਾ
ਤੇ ਉਹ ਮੁਗਲਾਂ ਦਾ ਬਾਬਰ ਦਾ ਰਾਜ ਹੋ ਗਿਆ ਤੇ ਇਹ ਸਾਰੇ ਫਿਰ ਉੱਥੋਂ ਕੱਢੇ ਗਏ। ਤੇ ਦੂਸਰੇ ਪਾਸੇ ਜਿਹੜਾ ਨਿਰਾਕਾਰੀ ਤੌਰ 'ਤੇ ਇਹ ਹੈ ਕਿ ਜਿਹੜੇ ਸੱਚ ਨੂੰ ਛੱਡ ਦਿੰਦੇ ਹੈਗੇ ਆ ਉਹਨਾਂ ਨੂੰ ਜਿਹੜਾ ਮਹਿਲ ਦੇ ਅੰਦਰ ਰਹਿਣ ਦਾ ਹੁਕਮ ਨਹੀਂ ਹੈਗਾ, ਸੱਚ ਦੇ ਹਜ਼ੂਰ ਵਿੱਚ ਰਹਿਣ ਦਾ ਹੁਕਮ ਨਹੀਂ ਹੈਗਾ। ਜੇ ਕੋ ਸਿੱਖ ਗੁਰਸੇਤੀ ਸਨਮੁਖ ਹੋਵੇ ਸਨਮੁਖ ਸਿੱਖ ਕੋਈ ਜੀਉ ਰਹੇ ਗੁਰ ਨਾਲੇ, ਗੁਰ ਕੇ ਚਰਨ ਹਿਰਦੇ ਤੇ ਆਏ ਅੰਤਰ ਆਤਮੇ ਸੰਭਾਲੇ। ਸਨਮੁਖ ਉਹ ਹੈਗਾ ਜਿਹੜਾ ਹੁਕਮ ਵਿੱਚ ਚੱਲਦਾ। ਜਦੋਂ ਜਿਹੜਾ ਹੁਕਮ ਵਿੱਚ ਚੱਲਣਾ ਛੱਡ ਦਿੰਦਾ ਹੈ ਤੇ ਉਹਦਾ ਹਾਲ ਫਿਰ ਇਹ ਹੀ ਹੁੰਦਾ ਹੈਗਾ ਕਿਉਂਕਿ ਹਰ ਬਿਸਰਤ ਸਦਾ ਖੁਆਰੀ, ਤਾ ਕੋ ਧੋਖਾ ਕਹਾਂ ਵਿਆਪੇ ਜਾ ਕੋ ਓਟ ਤਿਹਾਰੀ। ਗੁਰਬਾਣੀ ਅਨੁਸਾਰ ਸੁਹਾਗਣ ਕਿਹਨੂੰ ਕਹਿੰਦੇ ਹੈਗੇ? ਗੁਰਬਾਣੀ ਅਨੁਸਾਰ ਸੁਹਾਗਣ ਉਹ ਹੈਗਾ ਅਲਪ ਸੁਖ ਛਾੜ ਪਰਮ ਸੁਖ ਪਾਵਾ, ਤਬ ਇਹ ਤ੍ਰਿਆ ਉਹ ਕੰਤ ਕਹਾਵਾ। ਜਦੋਂ ਮਾਇਆ ਦੇ ਜਿਹੜੇ ਸੁੱਖ ਦੁੱਖ ਛੱਡ ਕੇ ਜਿਹੜਾ ਗੁਰਮੁਖ ਹੁੰਦਾ ਹੈਗਾ ਉਹ ਸੱਚ ਅਨੁਸਾਰੀ ਹੋ ਜਾਂਦਾ ਹੈਗਾ ਤੇ ਉਹ ਫਿਰ ਉਹ ਤ੍ਰਿਆ ਬਣ ਜਾਂਦਾ ਹੈਗਾ। ਇਸੇ ਕਰਕੇ ਜਿਹੜਾ ਸ਼ਬਦ ਗੁਰਮੁਖ ਨਹੀਂ, ਗੁਰਮੁਖੀ ਆਉਂਦਾ ਹੈਗਾ ਕਿਉਂਕਿ ਜਿਹੜੀ ਬੁੱਧੀ ਹੈਗੀ ਹੈ, ਬੁੱਧੀ ਆਪਣੇ ਮੂਲ ਦੇ ਅਨੁਸਾਰ ਵਿਵੇਕ ਦੇ ਅਨੁਸਾਰ ਚੱਲਦੀ ਹੈਗੀ ਹੈ। ਤੇ ਉਹ ਬੁੱਧੀ, ਜਦੋਂ ਬੁੱਧੀ ਨੂੰ ਕਵਾਂਗੇ ਤਾਂ ਵਿਵੇਕ ਬੁੱਧ ਕਵਾਂਗੇ ਤੇ ਜਦੋਂ ਉਹਦੇ ਅੰਦਰ ਜਿਹੜਾ ਵਿਵੇਕ ਉਹਨੂੰ ਕਵਾਂਗੇ ਤਾਂ ਪੁਲਿੰਗ ਵਿੱਚ ਵਿਵੇਕ ਆਏਗਾ। ਇਸ ਕਰਕੇ ਸ਼ਬਦ ਭੇਦ ਹੈਗਾ। ਜਿਵੇਂ ਕਿ ਗੁਰਬਾਣੀ ਵਿੱਚ ਬਚਨ ਆਉਂਦਾ, ਵਿਆਹ ਹੋਆ ਮੇਰੇ ਬਾਬਲਾ ਗੁਰਮੁਖੇ ਹਰ ਪਾਇਆ, ਅਗਿਆਨ ਅੰਧੇਰਾ ਕੱਟਿਆ ਗੁਰ ਗਿਆਨ ਪ੍ਰਚੰਡ ਬੁਲਾਇਆ। ਹੁਣ ਵਿਆਹ ਹੋਇਆ ਦਾ ਵੀ ਮਤਲਬ ਜਿਵੇਂ ਸੰਸਾਰ ਵਿੱਚ ਵੀ ਜਿਹੜਾ ਜਦੋਂ ਕਿਸੇ ਲੜਕੀ ਦਾ ਲੜਕੇ ਦੇ ਨਾਲ ਵਿਆਹ ਹੁੰਦਾ ਹੈ, ਧਰਮ ਅਨੁਸਾਰ ਜਿਹੜੀ ਉਹ ਲੜਕੀ ਹੈ ਉਸਨੂੰ ਲੜਕੇ ਅਨੁਸਾਰ ਚੱਲਣਾ ਪੈਂਦਾ ਹੈ, ਉਹਦੇ ਹੁਕਮ ਵਿੱਚ ਚੱਲਣਾ ਪੈਂਦਾ ਹੈ। ਤੇ ਇਸ ਤਰ੍ਹਾਂ ਜਿਹੜੀ ਆਤਮਾ ਹੈਗੀ ਉਹਨੇ ਆਪਣੇ ਮੂਲ ਦੇ ਅਨੁਸਾਰ ਚੱਲਣਾ ਹੈ ਤਾਂ ਉਹ ਸੁਹਾਗਣ ਹੈਗੀ ਆ। ਉਹਦਾ ਅਗਿਆਨ ਅੰਧੇਰਾ ਕੱਟਿਆ ਜਾਂਦਾ ਹੈ, ਗੁਰ ਗਿਆਨ ਪ੍ਰਚੰਡ ਬਲਦਾ ਹੈ, ਉਹਨੂੰ ਹੀ ਪੂਰਨ ਗਿਆਨ ਦੀ ਸਮਝ ਆਉਂਦੀ ਹੈ। ਹਉਮੈ ਰੋਗ ਗਿਆ ਦੁਖ ਲਾਥਾ, ਆਪ ਆਪੇ ਗੁਰਮਤੀ ਖਾਧਾ, ਅਕਾਲ ਮੂਰਤ ਵਰ ਪਾਇਆ ਵਿਨਾਸੀ, ਨਾ ਕਦੇ ਮਰੇ ਨਾ ਜਾਇਆ। ਹੁਣ ਅਕਾਲ ਮੂਰਤ ਵਰ ਪਾਇਆ ਹੈਗਾ, ਸ਼ਬਦ ਗੁਰੂ ਨੂੰ ਸਮਝਿਆ, ਸ਼ਬਦ ਗੁਰੂ ਦੀ ਸਮਝ ਆਈ ਹੈ, ਅੰਦਰੋਂ ਬਾਣੀ ਪ੍ਰਗਟ ਹੁੰਦੀ ਹੈ। ਉਹ ਗਿਆਨ ਜਿਹੜਾ ਵਿਨਾਸੀ ਹੈ ਉਹ ਨਾ ਕਦੇ ਮਰਦਾ ਤੇ ਨਾ ਜਾਂਦਾ ਹੈਗਾ, ਉਹ ਵਰ ਪਾਇਆ ਹੈਗਾ। ਹਉਮੈ ਰੋਗ ਗਿਆ ਦੁਖ ਲਾਥਾ, ਹਉਮੈ ਦਾ ਰੋਗ ਗਿਆ ਤਾਂ ਹੈਗਾ ਜੇ ਆਪਣੇ ਆਪ ਸਵਾਰੇ ਮੈਂ ਮਿਲਿਆ ਸੁਖ ਹੋਈ। ਆਪ ਆਪੇ ਗੁਰਮਤੀ ਖਾਧਾ ਦਾ ਮਤਲਬ ਹੈਗਾ ਗੁਰਮਤਿ ਦਾ ਗਿਆਨ ਲੈ ਕੇ, ਗੁਰਬਾਣੀ ਦਾ ਉਪਦੇਸ਼ ਸੁਣ ਕੇ, ਮੰਨ ਕੇ, ਉਹਦੇ ਅਨੁਸਾਰ ਚੱਲ ਕੇ ਆਪਣੇ ਜਿਹੜੇ ਅੰਦਰ ਅਗਿਆਨਤਾ ਸੀ ਉਹਨੂੰ ਦੂਰ ਕੀਤਾ। ਕਿਉਂਕਿ ਭਰਮ ਦੇ ਕਰਕੇ ਹਉਮੈ ਦਾ ਰੋਗ ਸੀ, ਭਰਮ ਕਰਕੇ ਮੰਨਦਾ ਸੀ ਕਿ ਮੈਂ ਕੁਛ ਕਰਦਾ, ਪਰ ਜਦੋਂ ਗੁਰਬਾਣੀ ਦਾ ਗਿਆਨ ਲਿਆ ਹਉਮੈ ਜਿਹੜੀ ਖਤਮ ਹੋ ਗਈ ਆ। ਫਿਰ ਅਕਾਲ ਮੂਰਤ ਵਰ ਪਾਇਆ। ਹੁਣ ਜਿਨ੍ਹਾਂ ਨੇ ਵਰ ਪਾਇਆ ਹੁੰਦਾ ਉਹ ਮਹਿਲ ਵਿੱਚ ਰਹਿੰਦੀਆਂ, ਜਿਨ੍ਹਾਂ ਨੇ ਸੱਚ ਨੂੰ ਛੱਡ ਦਿੱਤਾ ਹੁੰਦਾ ਉਹਨਾਂ ਦਾ ਫਿਰ ਇੱਥੇ ਤਿੰਨ ਭਵਨ ਇੱਕ ਜੋਤੀ ਜਿਹੜਾ ਤਿੰਨ ਲੋਕ ਵਿੱਚ ਉਹਨੂੰ ਫਿਰ ਦੁਬਾਰਾ ਇਹ ਰਾਮ ਗਰਭ ਵਿੱਚ ਆਉਣਾ ਪੈਂਦਾ ਹੈਗਾ ਕਿ ਜਿੰਨਾ ਚਿਰ ਗਿਆਨ ਨਹੀਂ ਹੁੰਦਾ ਉਹਨਾਂ ਚਿਰ ਉਹ ਜਨਮ ਲੈਂਦੀਆਂ ਰਹਿੰਦੀਆਂ ਹਨ, ਜੋਤਾਂ ਜਿਹੜੀਆਂ ਜਿਨ੍ਹਾਂ ਵਿੱਚ ਅਗਿਆਨਤਾ ਹੁੰਦੀ ਹੈ। ਹੁਣ ਜਿਨ ਸਿਰ ਸੋਹਣ ਪੱਟੀਆਂ ਮੰਗੀ ਪਾਏ ਸੰਦੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ। ਕਹਿੰਦੇ ਜਿਨ੍ਹਾਂ ਦੇ ਸਿਰ 'ਤੇ ਪਹਿਲਾਂ ਜਦੋਂ ਬ੍ਰਹਮ ਗਿਆਨ ਹੁੰਦਾ ਹੈ ਅਤੇ ਉਹਨਾਂ ਦੇ ਜਿਹੜੇ ਕੱਪੜੇ ਹੁੰਦੇ, ਉਹਨਾਂ ਦਾ ਜਿਹੜਾ ਅੰਦਰਲੀ ਦੇਹ ਹੁੰਦੀ ਹੈਗੀ ਆ ਉਹ ਸੁਹਾਗਣ ਹੁੰਦੀ ਹੈਗੀ ਆ। ਉਹ ਨਿੱਜ ਭਗਤੀ ਸੀਲਵੰਤੀ ਨਾਰ ਹੁੰਦੀਆਂ ਹੈਗੀਆਂ ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈਗਾ। ਪਰ ਜਦੋਂ ਕੋਈ ਇਸ ਨੂੰ ਛੱਡ ਕੇ ਕਹਿੰਦੇ ਮੈਂ ਦੂਧ ਲਿਖਾਇਆ ਖਾਸਮੇ ਦੇ ਦਰ ਜਾਏ, ਜਦੋਂ ਇਹ ਹੁਕਮ ਦਾ ਵਿਰੋਧ ਕਰ ਲੈਂਦਾ ਜੀਵ ਕਿਉਂਕਿ ਇਹਦੇ ਕੋਲ ਸਵੈਭੰਗ ਸ਼ਕਤੀ ਹੈਗੀ ਆ। ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੇ ਧੂੜ, ਫਿਰ ਉਹ ਉਹਨਾਂ ਨੂੰ ਦਰਗਾਹ 'ਚੋਂ ਕੱਢ ਦਿੱਤਾ ਜਾਂਦਾ ਹੈ। ਸੱਚਖੰਡ ਵਿੱਚੋਂ ਖੋਟੇ ਸੁੱਟੀਏ ਬਾਰ ਉਹ ਬਾਹਰ ਸੁੱਟੇ ਜਾਂਦੇ ਆ ਕਿਉਂਕਿ ਉਹਨਾਂ ਦੇ ਜਿਹੜੇ ਅੰਦਰ ਹੈਗੇ ਆ ਗੱਲਾਂ ਦੇ ਵਿੱਚ ਜਿਹੜੀ ਆ ਮੁੱਖ ਆਵਤ ਆ ਕੇ ਦਰਗੰਧ, ਕਿਉਂਕਿ ਉਹਨਾਂ ਦੇ ਮੁੱਖ ਵਿੱਚੋਂ ਦਰਗੰਧ ਆਉਂਦੀ ਹੈ, ਇਸ ਕਰਕੇ ਉਹਨਾਂ ਨੂੰ ਬਾਹਰ ਕੱਢਿਆ ਜਾਂਦਾ। ਕਹਿੰਦੇ ਮਹਿਲਾਂ ਅੰਦਰ ਹੁੰਦੀਆਂ ਹੁਣ ਬੈਣ ਨਾ ਮਿਲਣ ਹਦੂਰ। ਪਹਿਲਾਂ ਮਹਿਲਾਂ ਦੇ ਅੰਦਰੇ ਹੁੰਦੇ, ਪ੍ਰਥਮੇ ਰਚਿਆ ਸੱਚ ਕਾ ਖੇੜਾ, ਤ੍ਰਿਤੀਆ ਮੈਂ ਕਿਛ ਭੈਦ ਤੇੜਾ। ਹੁਣ ਜਦੋਂ ਸੱਚ ਕਾ ਖੇੜਾ ਸੀ ਸਾਰੇ ਮਹਿਲਾਂ ਦੇ ਅੰਦਰ ਹੀ ਸੀ, ਆਪਣੇ ਨਿੱਜੀ ਘਰ ਵਿੱਚ ਵਾਸਾ ਹੀ ਸੀ, ਸਾਰਿਆਂ ਦਾ ਧਿਆਨ ਅੰਤਰਮੁਖੀ ਸੀ, ਉਦੋਂ ਮਹਿਲਾਂ ਦੇ ਅੰਦਰ ਸੀ। ਜਦੋਂ ਕਿਸੇ ਦਾ ਧਿਆਨ ਬਾਹਰਮੁਖੀ, ਬਾਹਰ ਇੱਛਾ ਪੈਦਾ ਹੁੰਦੀ ਹੈ ਤਾਂ ਫਿਰ ਉਹ ਸੰਸਾਰ ਵਿੱਚ ਆ ਜਾਂਦਾ ਹੈਗਾ। ਬੈਣ ਨਾ ਮਿਲਣ ਹਜ਼ੂਰ, ਕਿ ਜਿਨ੍ਹਾਂ ਦੇ ਅੰਦਰ ਅਗਿਆਨਤਾ ਪੈਦਾ ਹੋ ਗਈ, ਭਰਮ ਪੈਦਾ ਹੋ ਗਿਆ ਮਾਇਆ ਦਾ, ਅਤੇ ਉਹਨਾਂ ਨੂੰ ਜਨਮ ਲੈਣਾ ਪੈਂਦਾ ਅਤੇ ਫਿਰ ਉਹ ਮਹਿਲ ਵਿੱਚ ਨਹੀਂ ਰਹਿੰਦੀਆਂ। ਅਤੇ ਫਿਰ ਉਹ ਹੁਣ ਆਪਾਂ ਸੰਸਾਰ ਵਿੱਚ ਇੱਥੇ ਜਿਹੜੇ ਰਹਿ ਰਹੇ ਸਾਰੇ ਇਹ ਉਹੋ ਹੀ ਆ ਜਿਹੜੇ ਮਹਿਲ 'ਚੋਂ ਕੱਢੇ ਹੋਏ ਹੈਗੇ। ਆਦੇਸ਼ ਬਾਬਾ ਆਦੇਸ਼, ਆਦਿ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖਿਆ ਵੇਸ ਰਹਾਓ। ਹੁਕਮ ਨੂੰ ਨਮਸਕਾਰ ਕੀਤੀ ਜਾ ਰਹੀ ਹੈ। ਆਦੇਸ਼ ਬਾਬਾ ਆਦੇਸ਼, ਕਿਉਂਕਿ ਸੱਚ ਸਭਨਾ ਕਾ ਖਸਮ ਹੈ, ਜਿਸ ਬਖਸ਼ੇ ਸੋ ਜਨ ਭਾਵੇ। ਕਿਉਂਕਿ ਸੱਚ ਸਾਰਿਆਂ ਦਾ ਖਸਮ ਹੈ, ਹੁਕਮ ਦੇ ਵਿੱਚ ਹੀ ਹੈਗੇ ਆ, ਅਤੇ ਇਸ ਕਰਕੇ ਉਹਨੂੰ ਨਮਸਕਾਰ ਕਰਨੀ ਬਣਦੀ ਕਿ
हे परमेश्वर ਤੈਨੂੰ ਆਦੇਸ਼ ਹੈ, ਤੈਨੂੰ ਨਮਸਕਾਰ ਹੈਗੀ ਆ। ਆਦਿ ਪੁਰਖ ਹੈਗਾ, ਤੂੰ ਸੱਚਾ ਪੁਰਖ ਹੈ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਤੂੰ ਆਪੇ ਹੀ ਕਰ ਕਰ ਦੇਖੇ ਵੇਸ, ਵੱਖਰੇ ਵੱਖਰੇ ਵੇਸ ਕਰਕੇ ਤੂੰ ਆਪੇ ਹੀ ਦੇਖਦਾ ਹੈਗਾ। ਆਦਿ ਪੁਰਖ ਜਿਹੜਾ ਹੈਗਾ ਉਹਦਾ ਉਹ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈਗਾ। ਪਰ ਜਿਹਨਾਂ ਨੇ ਆਦਿ ਪੁਰਖ ਤੋਂ ਥੱਲੇ ਡਿੱਗ ਗਏ, ਕਹਿੰਦੇ ਪ੍ਰਿਥਵੀ ਰਚਿਆ ਸਤਿ ਕਾ ਖੇੜਾ, ਤ੍ਰਿਤੀਏ ਮੇ ਕਿਛ ਪੈ ਦਿੱਤੇੜਾ। ਜਿਨ੍ਹਾਂ ਦੇ ਅੰਦਰ ਤਰੇੜ ਪੈਦਾ ਹੋ ਗਈ ਉਹ ਫਿਰ ਇੱਥੇ ਸਰੀਰ ਧਾਰਨ ਕਰਕੇ ਦੇਖਦੇ ਆ, ਡਿਫਰੈਂਟ ਜਿਹੜੇ ਵੇਸ਼ ਕਰਦੇ ਹੈਗੇ ਆ। ਕਹਿੰਦੇ ਜਦੋਂ ਸੀ ਵਿਆਹੀਆਂ ਲਾੜੇ ਸੋਹਨ ਪਾਸ, ਹੀ ਡੋਲੀ ਚੜ ਆਈਆਂ ਦੰਦ ਖੰਡ ਕੀਤੇ ਰਾਸ, ਉੱਪਰੋਂ ਪਾਣੀ ਵਾਰੀਏ ਝੱਲੇ ਚਿਮਕਣ ਪਾਸ। ਵਿਆਹੀਆਂ ਦਾ ਮਤਲਬ ਜਦੋਂ ਸੁਹਾਗਣਾ ਸੀ, ਸੁਹਾਗਣਾ ਦਾ ਭਾਵ ਜਦੋਂ ਹੁਕਮ ਦੇ ਵਿੱਚ ਜੁੜੀਆਂ ਹੋਈਆਂ ਸੀ, ਹੁਕਮ ਅਨੁਸਾਰੀ ਸਨ। ਉਦੋਂ ਲਾੜੇ, ਜਿਹੜਾ ਲਾੜਾ ਹੈਗਾ, ਹੁਕਮ ਨੂੰ ਲਾੜਾ ਕਿਹਾ ਗਿਆ। ਜਿਵੇਂ ਵਿਆਹ ਦੇ ਵਿੱਚ ਲਾੜੀ ਦਾ ਲਾੜਾ ਹੁੰਦਾ ਹੈ, ਪਤੀ ਹੁੰਦਾ, ਪਤਨੀ ਹੁੰਦੀ ਹੈ, ਪਤਨੀ ਨੇ ਪਤੀ ਅਨੁਸਾਰ ਚੱਲਣਾ ਹੁੰਦਾ ਹੈ। ਜਦੋਂ ਜਿਹੜੀ ਇੱਥੇ ਬੁੱਧੀ ਹੈਗੀ ਆ ਆਪਣੇ ਮੂਲ ਅਨੁਸਾਰ ਚੱਲਦੀ ਹੈ, ਹੁਕਮ ਵਿੱਚ ਚੱਲਦੀ ਹੈ, ਤਾਂ ਜਿਹੜਾ ਲਾੜਾ ਨਾਲ ਰਹਿੰਦਾ ਹੈਗਾ ਤੇ ਉਹਦੇ ਨਾਲ ਸੌਂਦਾ ਹੈਗਾ। ਹੀ ਡੋਲੀ ਚੜ ਆਈਆਂ ਦੰਦ ਖੰਡ ਕੀਤੇ ਰਾਸ। ਜਦੋਂ ਆਪਣੇ ਮਨ ਅਤੇ ਚਿੱਤ ਨੂੰ ਜਿੱਤ ਲੈਂਦੀ ਬੁੱਧੀ, ਜਿਹੜੀ ਹੁਕਮ ਦੇ ਵਿੱਚ ਜਦੋਂ ਚੱਲਦੀਆਂ ਹੈਗੀਆਂ ਤਾਂ ਮਨ ਚਿੱਤ ਨੂੰ ਇੱਕ ਕਰਕੇ ਇੱਥੋਂ ਸੱਚ ਦੀ ਰਾਸ਼ੀ ਲੈ ਕੇ ਜਾਂਦੇ ਆ, ਤਾਂ ਫਿਰ ਉਹ ਹੁਕਮ ਅਨੁਸਾਰ ਚੱਲਦੀ ਹੈ। ਜਿਵੇਂ ਕਿ ਭਗਤ ਕਬੀਰ ਜੀ ਦਾ ਬਚਨ ਹੈ, ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਨਾਵ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ, ਰਾਮ ਰਾਏ ਸੋ ਦੂਲੋ ਪਾਇਓ ਅਸ ਬੜ ਭਾਗ ਹਮਾਰਾ। ਮਨ ਤੇ ਚਿੱਤ ਇੱਕ ਹੋ ਜਾਂਦਾ। ਜਿਵੇਂ ਭਗਤ ਕਬੀਰ ਜੀ ਦਾ ਬਚਨ ਹੈ ਕਿ ਮੇਰੇ ਗ੍ਰਹਿ ਆਏ ਰਾਜਾ ਰਾਮ ਪਤਾਰਾ, ਉਹ ਜਿਹੜਾ ਹੁਕਮ ਹੈਗਾ ਮੇਰੇ ਹਿਰਦੇ ਵਿੱਚ, ਜਿਹੜਾ ਰਾਜਾ ਰਾਮ ਹੈਗਾ, ਹੁਕਮ ਉਹ ਪ੍ਰਗਟ ਹੋ ਗਿਆ। ਕਹਿੰਦੇ ਨਾਵ ਕਮਲ ਮੈਂ ਬੇਦੀ ਰਚ ਲੈ ਬ੍ਰਹਮ ਗਿਆਨ ਉਚਾਰਾ। ਹੁਣ ਨਾਵ ਕਮਲ ਕੀ ਆ, ਜਿਹੜਾ ਹਿਰਦਾ ਹੈਗਾ, ਨਾਵ ਕਮਲ ਉਹਨੂੰ ਕਿਹਾ ਗਿਆ। ਉਹਦੇ ਵਿੱਚ ਬੇਦੀ ਰਚੀ, ਜਿਵੇਂ ਬੇਦੀ ਨਾਲ ਵਿਆਹ ਕਰਦੇ ਆ ਹਿੰਦੂ ਧਰਮ ਅਨੁਸਾਰ, ਤੇ ਇਸੇ ਤਰ੍ਹਾਂ ਕਹਿੰਦੇ ਅਸੀਂ ਜਦੋਂ ਹਿਰਦੇ ਵਿੱਚ ਬੁੱਧੀ ਟਿਕ ਜਾਂਦੀ ਹੈ ਤੇ ਉਹ ਜਿਵੇਂ ਬਾਹਰ ਫੇਰੇ ਹੁੰਦੇ, ਇਸ ਤਰ੍ਹਾਂ ਫਿਰ ਬੁੱਧੀ ਸੱਚ ਦੇ ਅਨੁਸਾਰ ਹੀ ਹੋ ਜਾਂਦੀ ਹੈ। ਬੇਸਮਾਰ ਅਥਾ ਗੰਤ ਅਤੋਲੇ, ਜੋ ਬੁਲਾਵੋ ਤਿਉ ਨਾਨਕ ਦਾਸ ਬੋਲੇ। ਫਿਰ ਕੀ ਕਰਦੀ ਹੈ ਜਿਹੜੀ ਬੁੱਧੀ, ਜਿਵੇਂ ਇਹਨੂੰ ਹੁਕਮ ਅੰਦਰੋਂ ਸਪਰਸ਼ ਕਰਦਾ ਹੈ ਉੱਦਾਂ ਬੋਲਦੀ ਹੈ। ਕਿਉਂਕਿ ਕਹਿੰਦੇ ਰਾਮ ਰਾਏ ਸੋ ਦੂਲੋ ਪਾਇਓ। ਹੁਣ ਕਹਿੰਦੇ ਰਾਮ ਰਾਏ ਜਿਹੜਾ ਹੈਗਾ ਆਪਣਾ ਮੂਲ ਹੈ, ਉਹਦੀ ਸਮਝ ਆ ਗਈ, ਉਹ ਦੂਲਾ ਪਾ ਲਿਆ, ਉਹਦਾ ਗਿਆਨ ਪਾ ਲਿਆ ਹੈਗਾ, ਤੇ ਹੁਣ ਜਿਹੜਾ ਸਾਡਾ ਭਾਗ ਹੈ ਉਹ ਵੱਡਾ ਹੀ ਭਾਗ ਹੋ ਗਿਆ ਹੈਗਾ। ਸੁਰ ਨਰ ਮੁੰਜਨ ਕੌਤਕ ਆਏ, ਕੋਟ 33 ਉਹ ਜਾਨਾ, ਕਹੀ ਕਬੀਰ ਮੋਹਿ ਵਿਆਹ ਚੱਲੇ ਹੈ ਪੁਰਖ ਏਕ ਭਗਵਾਨਾ। ਕਹਿੰਦੇ ਸੁਰ ਨਰ ਮੁੰਜਨ, ਜਿੰਨੇ ਵੀ ਜਿਹੜੇ ਸੁਰ ਵਿੱਚ ਚੱਲਣ ਵਾਲੇ ਆ ਜਾਂ ਗਿਆਨ ਨੂੰ ਜਿਹੜਾ ਸਮਝਣ ਵਾਲੇ ਜਗਿਆਸੂ ਹੈਗੇ, ਮੁਨੀ ਹੈਗੇ, ਜਨ ਹੈਗੇ, ਉਹ ਕੌਤਕ ਆਏ। ਸਨਾਤਨ ਮਤ ਵਿੱਚ ਕਹਿੰਦੇ ਕਿ 33 ਕਰੋੜ ਦੇਵਤਾ ਜਿਹੜਾ ਹੈਗਾ ਉਹ ਤਰ ਗਿਆ ਹੈ। ਗੁਰਬਾਣੀ ਵਿੱਚ ਆਉਂਦਾ ਕੋਈ 33 ਕਰੋੜ ਵੀ ਇਹ ਜਿਹੜੀ ਸੱਚ ਵਾਲੀ ਬੁੱਧ ਨਾਲ ਇਹ ਤਰਿਆ ਹੈਗਾ। ਉਹ ਸਾਰੇ ਉਹ ਨਾਲ ਬਰਾਤੀ ਹੈਗੇ ਆ, ਸਾਰੇ ਉਹ ਮੈਨੂੰ ਲੈਣ ਆਏ ਆ। ਕਹੋ ਕਬੀਰ ਮੋਹਿ ਵਿਆਹ ਚੱਲੇ ਹੈ ਪੁਰਖ ਏਕ ਭਗਵਾਨਾ। ਕਿਉਂਕਿ ਕਬੀਰ ਜੀ ਕਹਿ ਰਿਹਾ ਕਿ ਮੈਨੂੰ ਹੁਣ ਵਿਆਹੁਣ ਲਈ ਜਿਹੜਾ ਆਇਆ ਉਹ ਹੁਕਮ ਵਿਆਹੁਣ ਲਈ ਆਇਆ ਹੈ। ਹੁਣ ਜਿਹੜੇ ਹੁਕਮ ਵਿੱਚ ਚੱਲਦੇ ਉਹ ਹੁਕਮ ਦੇ ਨਾਲ ਹੀ ਹੁੰਦੇ ਹਨ। ਮੈਨੂੰ ਲੈਣ ਆਏ ਆ ਤੇ ਮੈਂ ਰਾਮ ਰਾਏ ਸੋ ਦੂਲਾ ਪਾਇਓ, ਪਰ ਅਸੀਂ ਅਕਾਲ ਮੂਰਤ ਬਾਹਰ ਪਾਇਆ ਬਣਾ, ਉੱਥੇ ਅਕਾਲ ਮੂਰਤ ਕਹਿ ਦਿੱਤਾ ਹੈਗਾ ਤੇ ਇੱਥੇ ਪੁਰਖ ਏਕ ਭਗਵਾਨਾ ਕਹਿ ਦਿੱਤਾ ਦਾ। ਤੇ ਇਸ ਤਰ੍ਹਾਂ ਦੋਨੇ ਜਗ੍ਹਾ ਤੇ ਸੇਮ ਹੀ ਗੱਲ ਹੈਗੀ ਕਿ ਜਿਹੜੀ ਬੁੱਧੀ ਹੈਗੀ ਉਹਨੇ ਹੁਕਮ ਅਨੁਸਾਰ ਹੀ ਬਣਨਾ। ਜਦੋਂ ਬਣ ਜਾਂਦੀ ਹੈ, ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ, ਸ਼ਬਦ ਵਿੱਚ ਸਮਾ ਜਾਂਦੀ ਹੈਗੀ ਹੈ। ਜਦੋਂ ਅਸੀਂ ਵਿਆਹੀਆਂ ਲਾੜੇ ਸੋਹਣ ਪਾਸ। ਹੁਣ ਜਿੱਦਾਂ ਭਗਤ ਕਬੀਰ ਜੀ ਨੇ ਵਰਣਨ ਕੀਤਾ ਕਿ ਇਸ ਤਰੀਕੇ ਨਾਲ ਵਿਆਹ ਹੁੰਦਾ ਹੈ। ਨਾਵ ਕਮਲ ਮੈਂ ਬੇਦੀ ਰਚੀਲੇ ਬ੍ਰਹਮ ਗਿਆਨ ਚਾਰਾ। ਜਦੋਂ ਬੁੱਧੀ ਨੂੰ ਹੁਕਮ ਸਪਰਸ਼ ਕਰਦਾ ਉਹਦੇ ਅਨੁਸਾਰ ਗੁਰਬਾਣੀ ਦੀ ਵਿਆਖਿਆ ਕਰਦੇ ਆ, ਉਦੋਂ ਇਹਦਾ ਵਿਆਹ ਹੋ ਜਾਂਦਾ ਹੈ। ਵਿਆਹ ਹੋਆ ਮੇਰੇ ਬਾਬਲਾ, ਹੁਕਮ ਅਨੁਸਾਰ ਹੀ ਹੋ ਜਾਂਦੀ ਹੈ। ਜਿਵੇਂ ਜਿਵੇਂ ਹੁਕਮ ਬੁਲਾਉਂਦਾ ਬੋਲਦੀ ਹੈ, ਤੇ ਉਹ ਜਿਹੜੀ ਅਸਲੀ ਰਾਸ਼ੀ ਹੈਗੀ ਆ, ਅਸਲੀ ਸੱਚ ਨੂੰ ਲੈ ਕੇ ਆਈਆਂ ਹੈਗੀਆਂ, ਤੇ ਉਹ ਫਿਰ ਉਹ ਹੁਕਮ ਦੀ ਡੋਰੀ ਨੂੰ ਫੜ ਕੇ ਹੁਕਮ ਅਨੁਸਾਰੀ ਹੋਣ ਤੋਂ ਬਾਅਦ ਹੀ ਜਿਹੜੀਆਂ ਇਹ ਮਨ ਨੂੰ ਜਿੱਤਿਆ ਜਾਂਦਾ, ਤੇ ਫਿਰ ਇਹ ਹੁਕਮ ਵਿੱਚ ਚੱਲਣ ਦੇ ਨਾਲ ਇਹਦਾ ਹੁਕਮ ਵਿੱਚ ਸਮਾਈ ਹੁੰਦੀ ਹੈ, ਹੁਕਮ ਦੀ ਸਮਝ ਆਉਂਦੀ ਹੈ। ਹੁਕਮ ਬੂਝ ਪਰਮ ਪਦ ਪਾਈ ਹੈ, ਉੱਪਰੋਂ ਪਾਣੀ ਵਾਰੀਐ ਝੱਲੇ ਝਿਮਕਣੀ ਪਾਸ। ਕਹਿੰਦੇ ਮੇਘੇ ਨੂੰ ਫਰਮਾਨ ਹੋਇਆ ਵਰਸੋ ਕਿਰਪਾ ਤਾਰ। ਫਿਰ ਉਹਦੇ ਤੇ ਕਿਰਪਾ ਹੁੰਦੀ ਹੈ ਤੇ ਉਹ ਫਿਰ ਬ੍ਰਹਮ ਗਿਆਨ ਦੀ ਵਿਆਖਿਆ ਕਰਦੇ ਆ, ਬ੍ਰਹਮ ਗਿਆਨ ਸਮਝਦੇ ਤੇ ਸਮਝਾਉਂਦੇ ਹੈਗੇ। ਇਸ ਤਰ੍ਹਾਂ ਉਹਦੇ ਤੇ ਪਾਣੀ ਵਾਰਿਆ ਕਿ ਰਾਮ ਉਦਕ ਮੇਰੀ ਤਿੱਖਾ ਬਜਾਨੀ। ਇੱਥੇ ਰਾਮ ਉਦਕ ਮਿਲਿਆ ਉਹਨੂੰ, ਉਹ ਗੱਲ ਹੈਗੀ ਆ। 1 ਲੱਖ ਲਹਿਨ ਬੈਠੀਆਂ ਲੱਖ ਲਹਿਨ ਖੜੀਆਂ, ਗਰੀ ਸ਼ਵਾਰੇ ਖਾਂਦੀਆਂ ਮਾਣਨ ਸੇਜੜੀਆਂ, 3 ਗਲ ਸਿਲਕਾਂ ਪਾਈਆਂ ਟੁੱਟਣ ਮੋਤ ਸਰੀਆਂ।
ਹੁਣ ਪਹਿਲਾਂ ਤਾਂ ਜਦੋਂ ਇਹਨਾਂ ਦੇ ਉੱਪਰ ਵਾਲੀ ਜਿਹੜੀ ਪੰਕਤੀ ਆਈ ਆ ਕਿ ਲਾੜੇ ਸੋਹਣ ਪਾਸ, ਹੁਕਮ ਜਿਹੜਾ ਇਹਨਾਂ ਦੇ ਨਾਲ ਹੁੰਦਾ ਸੀ, ਹੁਕਮ ਅਨੁਸਾਰ ਹੀ ਸੀ ਤਾਂ ਹੁਕਮ ਅਨੁਸਾਰ ਹੁੰਦੀਆਂ ਸੀ, ਤਾਂ ਇਹਦੇ ਜਿਹੜਾ ਹੁਕਮ ਇਹਦੇ ਨਾਲ ਖੜਾ ਸੀਗਾ। ਕਹਿੰਦੇ ਉਦੋਂ ਕੀ ਕਹਿੰਦੇ 1 ਲੱਖ ਲਹਿਨ, ਇੱਕ ਨੂੰ ਫਿਰ ਇਹ ਲੱਖ ਲੈਂਦੀਆਂ, ਭਾਵ ਸਮਝ ਲੈਂਦੀਆਂ ਸੀ ਤਾਂ ਬੈਠੀਆਂ ਸੀ, ਤੇ ਕੁਛ ਜਿਹੜੀਆਂ ਸੀਗੀਆਂ ਉਹ ਲੱਖ ਲਹਿਨ ਖੜੀਆਂ, ਕੁਛ ਜਿਹੜੀਆਂ ਸਮਝਣ ਨੂੰ ਅਜੇ ਰਸਤੇ ਵਿੱਚ ਸੀਗੀਆਂ, ਖੜੀਆਂ ਸੀ। ਉਦੋਂ ਕੀ ਕਰਦੀਆਂ ਸੀ, ਕਹਿੰਦੇ ਗਰੀ ਸ਼ਵਾਰੇ ਖਾਂਦੀਆਂ ਮਾਣਨ ਸੇਜੜੀਆਂ। ਹੁਣ ਉਹ ਸਾਰ ਗਿਆਨ ਖਾਂਦੀਆਂ ਸੀ ਤੇ ਸੱਚ ਦੀ ਸੇਜ ਨੂੰ ਮਾਣਦੀਆਂ ਸੀ। 3 ਗੱਲ ਸਿਰਕਾਂ ਪਾਈਆਂ ਤੁਟਸਨ ਮੋਤਸਰੀਆਂ। ਹੁਣ ਜਦੋਂ ਇਹਨਾਂ ਨੇ ਜਿਹੜਾ ਸੱਚ ਦੇ ਵੱਲ ਪਿੱਠ ਕਰ ਲਈ ਹੈਗੀ ਆ, ਜਿਵੇਂ ਕਿਸੇ ਦੀ ਮੋਤੀਆਂ ਦੀ ਮਾਲਾ ਟੁੱਟ ਜਾਂਦੀ, ਇੱਦਾਂ ਜਦੋਂ ਹੁਕਮ ਦਾ ਵਿਰੋਧ ਕਰ ਦਿੰਦੀ ਹੈ ਬੁੱਧੀ, ਸਰਵ ਗੁਣਾ ਗਲ ਹਾਰ ਜਿਹੜਾ ਉਹ ਟੁੱਟ ਜਾਂਦਾ ਹੈਗਾ। ਸਰਵ ਗੁਣਾ ਗਲ ਹਾਰ ਉਹਨਾਂ ਚਿਰ ਹੈ ਜਿੰਨੇ ਚਿਰ ਇਹਦੇ 8 ਗੁਣ ਸਾਬਤ ਹੈਗੇ ਆ। ਤੇ ਜਦੋਂ ਇਹ ਹਰ ਵਿਸਰਤ ਸਦਾ ਖੁਆਰੀ, ਜਦੋਂ ਹਰ ਨੂੰ ਵਿਸਰ ਜਾਂਦੀ ਬੁੱਧੀ, ਉਦੋਂ ਫਿਰ ਇਹਦੀ ਖੁਆਰੀ ਸ਼ੁਰੂ ਹੋ ਜਾਂਦੀ। ਫਿਰ 3 ਗੱਲ ਸਿਲਕਾਂ ਪਾਈਆਂ ਟੁੱਟਣ ਮੋਤਸਰੀਆਂ। ਹੁਣ ਜਿਹੜੇ ਮੋਤੀ ਵਰਗਾ ਗਿਆਨ ਸੀਗਾ ਇਹਦੇ ਅੰਦਰ, ਫਿਰ ਉਹ ਘਟ ਜਾਂਦਾ ਹੈਗਾ ਭਰਮ ਕਰਕੇ, ਤੇ ਫਿਰ ਇਹਦੇ ਗੱਲਾਂ ਦੇ ਵਿੱਚੋਂ ਸਿਰਫ ਮਾਇਆ ਦੀਆਂ ਹੀ ਗੱਲਾਂ ਕਰਦੀ ਹੈਗੀ ਬੁੱਧੀ। ਧਨ ਜੋਬਨ ਦੋਏ ਵੈਰੀ ਹੋਏ, ਜਿਨ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ, ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਧਨ ਜੋਬਨ ਔਰ ਫੁੱਲੜਾ ਨਾਠੀੜੇ ਦਿਨ ਚਾਰ, ਪੱਬਣ ਕੇਰੇ ਪਤ ਜਿਉ ਢਾਟੁਲ ਜੁੰਮਣ ਹਾਰ, ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾਉ ਹੁੱਲਾ, ਦਿਨ ਥੋੜ੍ਹੇ ਥੱਕੇ ਭਇਆ ਪੁਰਾਣਾ ਚੋਲਾ। ਜਿੰਨਾ ਚਿਰ ਜੋਬਨ ਹੁੰਦਾ ਹੈਗਾ ਤੇ ਕੋਲ ਪੈਸਾ ਟਕਾ ਵੀ ਹੁੰਦਾ, ਧਨ ਵੀ ਹੁੰਦਾ ਹੈਗਾ, ਪਰ ਉਹ ਥੋੜ੍ਹੇ ਦਿਨ ਰਹਿਣ ਵਾਲਾ ਹੈਗਾ। ਕਿਉਂਕਿ ਜਿੱਦਾਂ ਕਿਸੇ ਦਰਖਤ ਦੇ ਜਿਹੜੇ ਪੱਤੇ ਹੁੰਦੇ ਆ, ਉਹ ਪਹਿਲਾਂ ਹਰੇ ਹਰੇ ਹੁੰਦੇ ਆ, ਫਿਰ ਹੌਲੀ ਹੌਲੀ ਸੁੱਕ ਕੇ ਫਿਰ ਥੱਲੇ ਝੜ ਜਾਂਦੇ ਆ। ਕਹਿੰਦੇ ਰੰਗ ਮਾਣ ਲੈ ਪਿਆਰਿਆ ਜਾ ਜੋਬਨ ਨਾਉ ਹੁੱਲਾ। ਕਹਿੰਦੇ ਜਿੰਨਾ ਚਿਰ ਤੇਰੇ ਕੋਲ ਇਹ ਸਮਾਂ ਹੈਗਾ ਤੇ ਤੇਰਾ ਜਿਹੜਾ ਸਰੀਰ ਤੰਦਰੁਸਤ ਹੈਗਾ, ਸੱਚ ਨੂੰ ਸਮਝਣਾ ਹੈਗਾ, ਲੂਟਣਾ ਹੈ ਤਾਂ ਲੂਟ ਲਓ, ਰਾਮ ਨਾਮ ਹੈ ਲੂਟ। ਰਾਮ ਨਾਮ ਨੂੰ ਜਿਹੜਾ ਸਮਝ ਲੈ, ਉਹ ਲੁੱਟ ਲੈ, ਉਹ ਤੇਰੇ ਕੰਮ ਆਉਣ ਵਾਲਾ ਹੈਗਾ, ਤੇ ਉਹਦਾ ਰੰਗ ਮਾਣ ਲੈ, ਉਹਨੂੰ ਸਮਝ ਲੈ। ਇਹ ਪਿਆਰਿਆ, ਜਿੰਨਾ ਚਿਰ ਤੇਰੇ ਕੋਲ ਇਹ ਮਨੁੱਖਾ ਦੇਹੀ ਹੈਗੀ ਆ, ਤੇ ਤੂੰ ਸੱਚ ਨੂੰ ਸਮਝ ਲੈ, ਉਹ ਤੇਰੇ ਅੱਗੇ ਕੰਮ ਆਉਣ ਵਾਲਾ ਹੈਗਾ। ਕਹਿੰਦੇ ਦਿਨ ਥੋੜ੍ਹੇ ਥੱਕੇ ਪਿਆ ਪੁਰਾਣਾ ਚੋਲਾ। ਕਹਿੰਦੇ ਦਿਨ ਥੋੜ੍ਹੇ ਹੀ ਹੈਗੇ ਆ, ਜਰ ਆਈ ਜੋਬਨ ਆ ਰਿਹਾ, ਕਿਉਂਕਿ ਇਹਨੂੰ ਜਰਾ ਰੋਗ ਹੈਗਾ, ਤੇ ਜੋਬਨ ਨੇ ਉਹਦੇ ਅੱਗੇ ਹਾਰ ਜਾਣਾ ਤੇ ਇਹਨੇ ਪੁਰਾਣਾ ਹੋ ਜਾਣਾ ਹੈ। ਜਿਵੇਂ ਬਾਹਰ ਹੀ ਕੱਪੜਾ ਪੁਰਾਣਾ ਹੋ ਜਾਂਦਾ, ਇਸੇ ਤਰ੍ਹਾਂ ਜਦੋਂ ਸਰੀਰ ਪੁਰਾਣਾ ਓਲਡ ਹੋ ਜਾਂਦਾ ਹੈਗਾ, ਬੁੱਢਾ ਹੋ ਜਾਂਦਾ ਹੈਗਾ, ਤੇ ਫਿਰ ਇਹ ਤੋਂ ਕੋਈ ਕੰਮ ਵੀ ਨਹੀਂ ਲਿਆ ਜਾ ਸਕਦਾ ਉਸ ਤਰ੍ਹਾਂ। ਇਸੇ ਤਰ੍ਹਾਂ ਇੱਥੇ ਵੀ ਸਤਿਗੁਰੂ ਜੀ ਉਪਦੇਸ਼ ਕਰਦੇ ਹਨ, ਧਨ ਜੋਬਨ ਦੋਏ ਵੈਰੀ ਹੋਏ, ਜਿਨੀ ਰੱਖੇ ਰੰਗ ਲਾਏ, ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ, ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜਾਏ। ਇੱਥੇ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਜੇ ਜੀਵ ਨੂੰ ਹੁਕਮ ਚੰਗਾ ਲੱਗ ਜਾਵੇ, ਹੁਕਮ ਭਾ ਜਾਵੇ, ਹੁਕਮ ਵਿੱਚ ਚੱਲੇ ਤੈਨੂੰ ਵਡਿਆਈ ਮਿਲਦੀ ਹੈ। ਕਹਿੰਦੇ ਜਿਸ ਨੂੰ ਬਖਸ਼ੇ ਸਿਵਸਲਾ, ਨਾਨਕ ਸੋ ਪਾਤਸ਼ਾਹੋ ਪਾਤਸ਼ਾਹ, ਜੇ ਭਾਵੇ ਦੇ ਸਜਾਏ। ਹੁਣ ਹੁਕਮ ਦਾ ਵਿਰੋਧ ਕਰਦਾ ਹੈਗਾ, ਹੁਕਮ ਦੇ ਅਗੇਂਸਟ ਚੱਲਦਾ ਹੈਗਾ, ਹੁਕਮ ਵਿੱਚ ਨਹੀਂ, ਆਪਣੀ ਮਨਮਰਜ਼ੀ ਪਿੱਛੇ ਚੱਲਦਾ ਹੈ, ਕਿਉਂਕਿ ਜਿਹੜਾ ਹੁਕਮ ਹੈ ਗਰਵ ਗੰਜਨ ਹੈਗਾ, ਹੰਕਾਰ ਨੂੰ ਮਾਰਨ ਵਾਲਾ ਹੈਗਾ, ਤੇ ਫਿਰ ਇਹਨੂੰ ਸਜ਼ਾ ਮਿਲਦੀ ਹੈ। ਸਜ਼ਾ ਕਿਤੇ ਮੁੜ ਮੁੜ ਜਨਮ ਲੈਂਦਾ ਹੈਗਾ। ਹੁਣ ਕਹਿੰਦੇ ਜਿਨ੍ਹਾਂ ਨੂੰ ਭਾਉਂਦਾ ਹੈ ਉਹਨਾਂ ਨੂੰ ਵਡਿਆਈ ਮਿਲਦੀ ਹੈ, ਪਰ ਜਿਨ੍ਹਾਂ ਨੂੰ ਹੁਕਮ ਨਹੀਂ ਚੰਗਾ ਲੱਗਦਾ, ਉਹਨਾਂ ਦੇ ਜਿਹੜਾ ਸੰਸਾਰੀ ਪੈਸਾ ਹੈਗਾ, ਉਹਦੇ ਕਰਕੇ ਹੰਕਾਰ ਹੋ ਜਾਂਦਾ, ਤੇ ਕਿਸੇ ਨੂੰ ਜੋਬਨ ਦਾ ਵੀ ਹੰਕਾਰ। ਇਹ ਦੋਨੇ ਵੈਰੀ ਹੋ ਜਾਂਦੇ, ਇਹਦੇ ਵੈਰੀ ਹੈ ਅਸਲ ਵਿੱਚ, ਕਿਉਂਕਿ ਅਗਿਆਨਤਾ ਵਿੱਚ ਜੇ ਪੈਸਾ ਜਿਹੜਾ ਸੰਸਾਰੀ ਪੈਸੇ ਨੂੰ ਧਨ ਮੰਨਦਾ ਹੈਗਾ, ਉਹਦਾ ਹੰਕਾਰ ਕਰਦਾ, ਇਸੇ ਤਰ੍ਹਾਂ ਸਰੀਰ ਦੀ ਸੁੰਦਰਤਾ ਦਾ ਹੰਕਾਰ ਕਰਦਾ। ਇਹ ਦੋਨੇ ਵੈਰੀ ਹੋ ਜਾਂਦੇ ਆ, ਤੇ ਜਿਵੇਂ ਜਿਵੇਂ ਸਰੀਰ ਓਲਡ ਹੁੰਦਾ ਫਿਰ ਇਹ ਕੰਮ ਵੀ ਨਹੀਂ ਆਉਂਦੇ ਐਂਡ ਵਿੱਚ। ਜਿਹਨੇ ਰੱਖੇ, ਜੇ ਉਹਨਾਂ ਨੂੰ ਤੂੰ ਚਿੱਤ ਲਾ ਕੇ ਰੱਖੇਗਾ, ਜਿਹਦੇ ਕੋਲ ਪੈਸਾ ਹੈ ਜਾਂ ਸਰੀਰਕ ਸੁੰਦਰਤਾ ਹੈ, ਇਹ ਦੋਨਾਂ ਨੇ ਇੱਕ ਦਿਨ ਇਹਦਾ ਵੈਰੀ ਹੋ ਜਾਣਾ ਹੈਗਾ। ਦੂਤਾਂ ਨੂੰ ਫਰਮਾਇਆ, ਹੁਣ ਜਿਹੜਾ ਹੁਕਮ ਦੇ ਅਨੁਸਾਰ ਫਿਰ ਜਿਹੜੇ ਦੂਤ ਹੈਗੇ, ਕਹਿੰਦੇ ਧਰਮ ਰਾਏ ਨੂੰ ਹੁਕਮ ਹੈ ਬੈ ਸੱਚਾ ਕਰ ਵਿਚਾਰ, ਦੂਜੇ ਭਾਏ ਦੁਸ਼ਟ ਆਤਮਾ ਇਹ ਤੇਰੀ ਸਰਕਾਰ। ਹੁਣ ਜਿਹੜਾ ਦੂਜਾ ਭਾਵ ਹੈ, ਜਿਨ੍ਹਾਂ ਨੂੰ ਮਾਇਆ ਦੀਆਂ ਇਛਾਵਾਂ ਹੈਗੀਆਂ, ਉਹ ਜਿਹੜੀ ਹੈ ਧਰਮ ਰਾਏ ਦੀ ਸਰਕਾਰ, ਜਿਹੜਾ ਧਰਮ ਰਾਏ ਹੈਗਾ ਉਹਨਾਂ ਦੇ ਵਸ ਵਿੱਚ ਹੈਗਾ, ਤੇ ਉਹਨਾਂ ਨੂੰ ਫਿਰ ਉਹਨਾਂ ਨੂੰ ਲੈ ਜਾਂਦਾ ਹੈਗਾ ਫੜ ਕੇ। ਕਹਿੰਦੇ ਦੂਤਾਂ ਨੂੰ ਫਰਮਾਇਆ ਲੈ ਚੱਲੇ ਪਤ ਗਵਾਏ। ਤੇ ਕਹਿੰਦੇ ਦੂਤਾਂ ਨੂੰ ਫਿਰ ਜਦੋਂ ਹੁਕਮ ਹੁੰਦਾ ਹੈ ਤੇ ਉਹ ਇਹਨਾਂ ਨੂੰ ਲੈਣ ਆਉਂਦੇ ਆ, ਤੇ ਇਹਨਾਂ ਦੀ ਪਤ ਗਵਾਈ ਜਾਂਦੀ, ਕਿਉਂਕਿ ਜਿਹੜੇ ਕੰਮ ਕਰਨ ਆਏ ਸੀ ਜਦੋਂ ਨਹੀਂ ਕਰਦੇ ਤਾਂ ਫਿਰ ਉਹ ਪਤ ਗਵਾਈ ਜਾਣੀ। ਪਤ ਭਾਵ ਇਹਨਾਂ ਦਾ ਹੁਕਮ ਅਨੁਸਾਰੀ ਨਾ ਹੋਣ ਕਰਕੇ
ਹੁਕਮ ਦਾ ਵਿਰੋਧ ਕਰਨ ਕਰਕੇ ਖੋਟੇ ਛੁੱਟੀਏ ਵਾਰ ਫਿਰ ਇਹਨਾਂ ਦਾ ਦੁਬਾਰਾ ਫਿਰ ਜਨਮ ਹੁੰਦਾ ਹੈ। ਕਹਿੰਦੇ ਜੇ ਤਿਸ ਭਾਵੇ ਦੇ ਵਡਿਆਈ, ਜੇ ਭਾਵੇ ਦੇ ਸਜਾਏ। ਕਹਿੰਦੇ ਜੇ ਇਹਨੂੰ ਹੁਕਮ ਚੰਗਾ ਲੱਗ ਜਾਵੇ ਤਾਂ ਇਹਨੂੰ ਵਡਿਆਈ ਮਿਲਦੀ ਹੈ, ਅਤੇ ਜਿਹਨੂੰ ਹੁਕਮ ਨਹੀਂ ਚੰਗਾ ਲੱਗਦਾ ਅਤੇ ਉਹਨੂੰ ਫਿਰ ਮੁੜ ਕੇ ਉਹ ਜਨਮਾਂ ਦੇ ਵਿੱਚ ਫਿਰਦਾ ਰਹਿੰਦਾ ਹੈ। ਅੱਗੋਂ ਦੇ ਜੇ ਚੇਤੀਏ ਤਾਂ ਕਾਇਤ ਮਿਲੇ ਸਜਾਏ, ਸਾਹਾਂ ਸੁਰਤ ਗਵਾਈਆ ਰੰਗ ਤਮਾਸ਼ੇ ਚਾਏ, ਬਾਬਰ ਬਾਣੀ ਫਿਰ ਗਈ ਕੋਈ ਨਾ ਰੋਟੀ ਖਾਏ। ਕਹਿੰਦੇ ਜੇ ਆਪਾਂ ਪਹਿਲਾਂ ਹੀ ਸੱਚ ਨੂੰ ਸਮਝਣ ਲੱਗ ਜਾਈਏ, ਚੇਤੀਏ, ਸੱਚ ਨੂੰ ਚੇਤੇ ਰੱਖੀਏ, ਹੁਕਮ ਵਿੱਚ ਚੱਲੀਏ ਤਾਂ ਸਜ਼ਾ ਕਾਹਤੇ ਮਿਲੇ। ਸਜ਼ਾ ਤਾਂ ਮਿਲਦੀ ਹੈ ਜਦੋਂ ਹੁਕਮ ਦਾ ਵਿਰੋਧ ਕਰਦੇ ਹਾਂ। ਕਹਿੰਦੇ ਸਾਹਾਂ ਸੁਰਤ ਗਵਾਈਆ ਰੰਗ ਤਮਾਸ਼ੇ ਚਾਏ। ਹੁਣ ਜਿਹੜਾ ਆਪਣਾ ਮੂਲ ਉਹ ਸ਼ਾਹ ਹੈਗਾ, ਉਹਨੇ ਆਪਣਾ ਧਿਆਨ ਗਵਾਇਆ ਕਾਹਦੇ ਵਿੱਚ? ਰੰਗ ਤਮਾਸ਼ੇ ਚਾਏ। ਰੰਗ ਤਮਾਸ਼ਿਆਂ ਵਿੱਚ ਫਸਿਆ ਹੋਇਆ, ਮਾਇਆ ਦੀਆਂ ਚੀਜ਼ਾਂ ਪਿੱਛੇ ਲੱਗਿਆ ਹੋਇਆ। ਫਿਰ ਉਹਦੇ ਨਾਲ ਕੀ ਹੋਇਆ? ਕਹਿੰਦੇ ਬਾਬਰ ਬਾਣੀ ਫਿਰ ਗਈ ਕੋਈ ਨਾ ਰੋਟੀ ਖਾਏ। ਹੁਣ ਬਾਬਰ ਬਾਣੀ ਕੀ ਹੈਗੀ? ਬਾਬਰ ਬਾਣੀ ਕੀ ਹੈ? ਦੁਰਮਤ ਦਾ ਗਿਆਨ। ਕਹਿੰਦੇ ਦੁਰਮਤ ਦਾ ਗਿਆਨ ਇੰਨਾ ਹੈਗਾ ਕਿ ਜਿਹੜਾ ਇਹ ਮਨ ਹੈਗਾ, ਜਿਹੜਾ ਸ਼ਹਿਜ਼ਾਦਾ ਸੀ, ਕੋਇਰ ਸੀਗਾ, ਖਰੀਦਾ ਰੋਟੀ ਮੇਰੀ ਕਾਠ ਕੀ, ਲਾਵਣ ਮੇਰੀ ਭੁੱਖ, ਜਿਨ੍ਹਾਂ ਖਾਧੀ ਚੋਪੜੀ ਘਣੇ ਸਹਿਣਗੇ ਦੁੱਖ। ਬਾਬਾ ਫਰੀਦ ਜੀ ਕਹਿੰਦੇ ਕਿ ਸਾਡੀ ਤਾਂ ਜਿਹੜੀ ਰੋਟੀ ਹੈਗੀ ਉਹ ਲੱਕੜ ਵਰਗੀ ਹੈਗੀ ਹੈ, ਸੁੱਕੀ ਹੈਗੀ ਆ, ਅਤੇ ਉੱਤੇ ਲੂਣ ਲਾਣ ਲਾ ਕੇ ਉਹਦੇ ਨਾਲ ਅਸੀਂ ਆਪਣਾ ਗੁਜ਼ਾਰਾ ਕਰਦੇ ਹਾਂ। ਪਰ ਜਿਹੜੇ ਚੋਪੜੀ ਖਾਂਦੇ ਹੈਗੇ ਆ ਉਹਨਾਂ ਨੂੰ ਜਿਹੜੇ ਦੁੱਖ ਘਣੇ ਸਹਿਣ ਕਰਨੇ ਪੈਣਗੇ। ਹੁਣ ਰੋਟੀ ਕਾਠ ਕੀ ਦਾ ਮਤਲਬ ਆ ਜਿਹੜਾ ਸੱਚ ਦਾ ਗਿਆਨ ਹੈਗਾ, ਸੱਚ ਦੇ ਗਿਆਨ ਵਿੱਚ ਕੁਝ ਦਿਖਾਉਣ ਨੂੰ ਨਹੀਂ ਹੈਗਾ। ਇਸ ਕਰਕੇ ਜਿਹੜਾ ਕੋਈ ਆਪਣੇ ਲੈਵਲ 'ਤੇ ਕਰਦਾ ਹੈ ਤਾਂ ਉਹ ਕਾਠ ਦੀ ਰੋਟੀ ਚੱਬਣ ਦੇ ਬਰਾਬਰ ਹੈਗਾ। ਦੂਸਰੇ ਜਿਹੜੇ ਹੈਗੇ ਆ ਝੂਠ ਵਾਲੇ ਹੈਗੇ ਆ, ਸੰਤ ਹੈਗੇ ਆ, ਸੰਪਰਦਾਵਾਂ ਹੈਗੀਆਂ, ਸਾਰੇ ਲਾਰੇ ਲਾਉਣ ਵਾਲੀਆਂ ਹੈਗੀਆਂ ਵੀ ਇਹ ਕਰਨ ਵਾਲਾ ਇਹ ਹੋ ਜਾਣਾ ਹੈਗਾ, ਅਤੇ ਇਹ ਜਿਹੜੀ ਲੋਕਾਂ ਨੂੰ ਰੋਟੀ ਚੋਪੜ ਕੇ ਦਿੰਦੇ ਆ ਅਤੇ ਲੋਕਾਂ ਨੂੰ ਵੀ ਰੋਟੀ ਚੋਪੜੀ ਖਾਣ ਦੀ ਆਦਤ ਹੈਗੀ ਆ। ਇਸ ਤਰ੍ਹਾਂ ਜਿਹੜਾ ਭਗਤ ਹੈਗਾ ਉਹ ਤਾਂ ਕਹਿੰਦੇ ਖੋਜਤ ਅੰਮ੍ਰਿਤ ਪੀਆ ਖਿਮਾ ਗਈ ਮਨ ਸਤਿਗੁਰ ਦੀ। ਉਹ ਖੋਜ ਕੇ ਅੰਮ੍ਰਿਤ ਪੀਂਦਾ ਹੈਗਾ ਅਤੇ ਹੁਕਮ ਦੇ ਅਨੁਸਾਰ ਹੀ ਚੱਲਦਾ, ਕਿਉਂਕਿ ਉਹਨੇ ਮਨ ਸਤਿਗੁਰ ਨੂੰ ਦਿੱਤਾ ਹੁੰਦਾ ਹੈ। ਮਨ ਵੇਚੇ ਸਤਿਗੁਰ ਕੇ ਪਾਸ ਅਤੇ ਸੇਵਕੇ ਕਾਰਜ ਰਾਸ। ਜਿਹੜਾ ਸੱਚ ਦੇ ਗਿਆਨ ਅੱਗੇ ਮਨ ਆਪਣਾ ਨੀਵਾਂ ਕਰੇਗਾ ਉਹਦੇ ਕਾਰਜ ਰਾਸ ਹੋਣੇ ਹੈਗੇ। ਪਰ ਇੱਥੇ ਤਾਂ ਸੰਸਾਰ ਵਿੱਚ ਉਲਟ ਹੈਗਾ, ਕਿਉਂਕਿ ਬਾਬਰ ਬਾਣੀ ਫਿਰੀ ਹੋਈ ਹੈਗੀ ਹੈ। ਮਨ ਦੀ ਮਰਜ਼ੀ ਪਿੱਛੇ ਸਾਰੇ ਲੱਗੇ ਹੋਏ ਆ। ਕਿਸੇ ਦਾ ਵੀ ਜਿਹੜਾ ਮਨ ਹੈਗਾ ਉਹ ਸੱਚ ਨੂੰ ਸਮਝਣ ਵੱਲ, ਕੋਟਨ ਮੈਂ ਨਾਨਕੂ ਨਾਰਾਇਣ ਜੇ ਚੀਤ। ਕਰੋੜਾਂ ਦੇ ਵਿੱਚ ਕੋਈ ਬਿਰਲਾ ਹੁੰਦਾ ਹੈਗਾ ਜਿਹੜਾ ਸੱਚ ਨੂੰ ਸਮਝਣ ਵੱਲ ਜਾਂਦਾ ਹੈ, ਨਹੀਂ ਤਾਂ ਇੱਥੇ ਬਾਬਰ ਬਾਣੀ ਫਿਰੀ ਹੋਈ ਆ ਅਤੇ ਸਾਰੇ ਉਹ ਕਾਠ ਦੀ ਰੋਟੀ ਖਾਣੀ ਨਹੀਂ ਲਾਈਕ ਕਰਦੇ, ਚੋਪੜੀ ਖਾਣੀ ਲਾਈਕ ਕਰਦੇ ਹੈਗੇ। ਕਹਿੰਦੇ ਇੱਕ ਨਾ ਵਕਤ ਖੁਆਈਐ ਇੱਕ ਨਾ ਪੂਜਾ ਜਾਏ, ਚੌਕੇ ਬਿਨ ਹਦਵਾਣੀਆਂ ਕਿਉਂ ਟਿੱਕੇ ਕੱਢੇ ਨਾਏ, ਰਾਮ ਨ ਕਬਹੂ ਚੇਤਿਓ ਹੁਣ ਕਹਿਣ ਨਾ ਮਿਲੇ ਖਦਾਏ। ਸਤਿਗੁਰ ਜੀ ਉਪਦੇਸ਼ ਕਰਦੇ, ਕਹਿੰਦੇ ਇੱਕ ਨਾ ਨੇ ਤਾਂ ਜਿਹੜਾ ਸਮਾਂ ਉਹ ਖੁਆ ਲਿਆ ਹੈਗਾ, ਪਰ ਕਹਿੰਦੇ ਇੱਕ ਨਾ ਪੂਜਾ ਜਾਏ। ਅਤੇ ਇੱਕ ਜਿਹੜੇ ਹੈਗੇ ਉਹ ਇੱਕ ਨਾਲ ਜਿਹੜੇ ਜੁੜੇ ਹੈਗੇ ਆ, ਤਨ ਮਨ ਅਰਪੂ ਪੂਜ ਢਾਉ। ਉਹਨਾਂ ਨੇ ਤਨ ਮਨ ਅਰਪਿਆ ਅਤੇ ਆਪਣੇ ਮੂਲ ਦੀ ਪੂਜਾ ਕਰਦੇ ਆ, ਗੁਰ ਕੀ ਸੇਵਾ ਸ਼ਬਦ ਵਿਚਾਰ ਕਰਦੇ ਆ। ਚੌਕੇ ਬਿਨ ਹਦਵਾਣੀਆਂ ਕਿਉਂ ਟਿੱਕੇ ਕੱਢੇ ਨਾਏ। ਹੁਣ ਚੌਕੇ ਜਿਹੜੇ ਹੈਗੇ ਆ, ਕਿਉਂਕਿ ਜਿਹੜੇ ਚੌਕੇ ਕੱਢਦੇ ਸੀ ਇਹ ਹਿੰਦੂ ਬਾਣੀਆਂ ਕੱਢਦੀਆਂ ਸੀਗੀਆਂ ਅਤੇ ਉਹ ਟਿੱਕੇ ਲਾਉਂਦੀਆਂ ਸੀਗੀਆਂ ਪੰਡਤਾਂ ਦੇ, ਕਿਉਂਕਿ ਇਹਨਾਂ ਨੇ ਸੱਚ ਨੂੰ ਛੱਡ ਦਿੱਤਾ ਹੈਗਾ। ਹੁਣ ਜਿਹੜੇ ਚੌਕੇ ਉਹ ਹਿੰਦਵਾਣੀਆਂ ਤੋਂ ਬਗੈਰ ਹੈਗੇ, ਅਤੇ ਉਹ ਟਿੱਕੇ ਵੀ ਹੁਣ ਕਿਹਦੇ ਲਾਉਣੇ ਜਦ ਇਹਨਾਂ ਕੋਲ ਸੱਚ ਹੀ ਨਹੀਂ ਰਿਹਾ। ਜਦੋਂ ਸੱਚ ਦਾ ਗਿਆਨ ਹੁੰਦਾ ਸੀ ਤਾਂ ਇਹਨਾਂ ਨੇ ਚੰਦਨ ਦਾ ਉਹ ਟਿੱਕਾ ਲਾਉਂਦੇ ਹੁੰਦੇ ਸੀ। ਪਰ ਜਦ ਇਹਨਾਂ ਨੇ ਗਿਆਨ ਛੱਡ ਦਿੱਤਾ, ਵੇਦ ਕੀ ਪੁੱਤਰੀ ਸਿਮਰਤੀ ਭਾਈ ਸੰਕਲ ਜੇਵੜੀ ਲੈ ਹੈ, ਜਦੋਂ ਇਹਨਾਂ ਨੇ ਮੂਰਤੀ ਪੂਜਾ ਸ਼ੁਰੂ ਕਰ ਦਿੱਤੀ, ਕਾਇਆ ਨੂੰ ਮਾਇਆ ਬਣਾ ਦਿੱਤਾ, ਤਾਂ ਫਿਰ ਇਹਨਾਂ ਦਾ ਜਿਹੜੀ ਰਿਸਪੈਕਟ ਜਿਹੜੀ ਹੈਗੀ ਆ, ਜਿਹੜਾ ਇਹਨਾਂ ਦਾ ਆਦਰ ਸਤਿਕਾਰ ਹੋਣਾ ਬੰਦ ਹੋ ਗਿਆ। ਕਹਿੰਦੇ ਰਾਮ ਨਾ ਕਬਹੂ ਚੇਤਿਓ ਹੁਣ ਕਹਿਣ ਨਾ ਮਿਲੇ ਖੁਦਾਏ। ਕਹਿੰਦੇ ਜੇ ਆਪਾਂ ਰਾਮ ਨੂੰ ਚੇਤੇ ਨਹੀਂ ਕਰਦੇ, ਰਾਮ ਨੂੰ ਨਹੀਂ ਬੁੱਝਦੇ, ਰਾਮ ਦਾ ਗਿਆਨ ਨਹੀਂ ਲੈਂਦੇ, ਅਤੇ ਜਦੋਂ ਆਖਰੀ ਸਮਾਂ ਆਉਣਾ ਹੈਗਾ ਅਤੇ ਉਦੋਂ ਖੁਦਾ ਕਹਿਣ ਦਾ ਟਾਈਮ ਨਹੀਂ ਹੋਣਾ ਕੋਲ। ਜੇ ਸ਼ੁਰੂ ਤੋਂ ਕੋਈ ਲੱਗਿਆ ਹੋਇਆ ਤਾਂ ਹੀ ਉਹਨੂੰ ਗਿਆਨ ਦੀ ਸਮਝ ਆਉਂਦੀ ਹੈ। ਕੋਈ ਵੀ ਜੇ ਸਕੂਲੇ ਗਿਆ ਤਾਂ ਉਹਨੇ ਕੁਛ ਕਲਾਸਾਂ ਪੜ੍ਹੀਆਂ ਹੁੰਦੀਆਂ, ਜੇ ਸਕੂਲੇ ਨਹੀਂ ਗਿਆ ਤਾਂ ਨਹੀਂ ਪੜ੍ਹੀਆਂ ਹੁੰਦੀਆਂ। ਇਸੇ ਤਰ੍ਹਾਂ ਜਿਹੜਾ ਸੱਚ ਵੱਲ ਨੂੰ ਜਾ ਰਿਹਾ ਹੁੰਦਾ ਉਹਨੂੰ ਕੁਛ ਸਮਝ ਆਉਂਦੀ ਹੈ। ਰਾਮ ਨਾ ਕਬਹੂ ਚੇਤਿਓ, ਜਿਹਨੇ ਰਾਮ ਦਾ ਨਾਂ ਹੀ ਨਹੀਂ ਕਦੇ ਸੁਣਿਆ ਹੈਗਾ, ਰਾਮ ਬਾਰੇ ਜਾਣਕਾਰੀ ਨਹੀਂ ਲੈਂਦਾ, ਅਤੇ ਜਦੋਂ ਸਮਾਂ ਆਉਣਾ ਅਤੇ ਉਹਨੂੰ ਉਸ ਟਾਈਮ ਜੋ ਮਰਜ਼ੀ ਕਰ ਲੈ, ਫਿਰ ਉਦੋਂ ਖੁਦਾ ਨਹੀਂ ਮਿਲ ਸਕਦਾ। ਇੱਕ ਘਰ ਆਵੇ ਆਪਣੇ ਇੱਕ ਮਿਲ ਪੁੱਛੈ ਸੁੱਖ, ਇੱਕ ਨਾ ਇਹੋ ਲਿਖਿਆ ਬਹਿ ਰੋਵੇ ਦੁੱਖ। ਇੱਕ ਨਿੱਜ ਘਰ ਵਿੱਚ ਜਿਹੜਾ ਦਾ ਵਾਸਾ ਹੈ, ਕਹਿੰਦੇ 10 ਦੁਆਰ ਕੁੰਜੀ ਜਬ ਦੀਜੇ ਤੋ ਦਿਆਲ ਕਾ ਦਰਸ਼ਨ ਕੀਤੇ।
ਹੁਣ ਜਿਨ੍ਹਾਂ ਨੇ ਆਪਣਾ ਜਿਹੜੀ ਬੁੱਧੀ ਹੈਗੀ ਆ ਉਹ ਸੱਚ ਨੂੰ ਸਮਝਣ ਵਿੱਚ ਲਾਈ ਹੋਈ ਆ, ਹੁਕਮ ਅਨੁਸਾਰੀ ਹੈਗੀ ਆ, ਉਹ ਆਪਣੇ ਘਰ ਆਉਂਦੇ ਹੈਗੇ ਆ। ਕਹਿੰਦੇ ਧੰਨ ਫਿਰ ਇੱਕ ਹੀ ਸੰਗ ਵਾਸਾ ਵਿੱਚ ਹਉਮੈ ਭੀਤ ਕਰਾਰੀ। ਜਿਨ੍ਹਾਂ ਦੇ ਵਿੱਚ ਭੀਤ ਕਰਾਰੀ ਹੈ ਉਹਨਾਂ ਦਾ ਨਿਜ ਘਰ ਵਿੱਚ ਵਾਸਾ ਨਹੀਂ ਹੈ, ਪਰ ਜਿਨ੍ਹਾਂ ਹਉਮੈ ਨੂੰ ਛੱਡਿਆ ਹੈਗਾ, ਹਉਮੈ ਦਾ ਰੋਗ ਗਵਾਇਆ, ਗੁਣ ਗਾਵਤ ਤੇਰੀ ਉਤਰ ਸਮੈਲ, ਗੁਣ ਗਾਉਣ ਨਾਲ ਜਿਨ੍ਹਾਂ ਦੀ ਮੈਲ ਉਤਰੀ ਹੈ ਉਹ ਆਪਣੇ ਘਰ ਆਉਂਦੇ ਆ ਤੇ ਆਪਣੇ ਮੂਲ ਨੂੰ ਮਿਲ ਕੇ ਸੁੱਖ ਲੈਂਦੇ ਹੈਗੇ ਆ। ਤੇ ਕਿਉਂਕਿ ਗੁਰ ਕੀ ਸੇਵਾ ਸ਼ਬਦ ਵਿਚਾਰ, ਜਦੋਂ ਸ਼ਬਦ ਦੀ ਵਿਚਾਰ ਕਰਦੇ ਆ, ਕਹਿੰਦੇ ਦੋ ਮਿਲ ਕਾਰਜ ਉਪਜੇ ਰਾਮ ਨਾਮ ਸੰਜੋਗ, ਉਦੋਂ ਰਾਮ ਦੇ ਨਾਮ ਨਾਲ ਸੰਜੋਗ ਹੁੰਦਾ ਹੈ ਤਾਂ ਹੀ ਸੁੱਖ ਹੁੰਦਾ ਹੈਗਾ। ਇੱਕ ਨਾ ਇਹੋ ਲਿਖ ਬਹਿ ਬਹਿ ਰੋਵੇ ਦੁੱਖ। ਇੱਕ ਜਿਹੜੇ ਸੁੱਖ ਲੈਂਦੇ ਆ, ਇੱਕ ਇੱਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਆਪਣੀ ਮਨ ਮਰਜ਼ੀ ਅਨੁਸਾਰ ਚੱਲਦੇ ਹੈ। ਜੇ ਜਾਣੇ ਮੈਂ ਕੁਛ ਕਰਦਾ ਤਬ ਲਗ ਗਰਵ ਜੋਨੀ ਵਿੱਚ ਫਿਰਦਾ। ਹੁਣ ਜਦੋਂ ਜਿਹੜੇ ਮੰਨਦੇ ਕਿ ਮੈਂ ਕੁਛ ਕਰ ਸਕਦਾ ਹੈਗਾ, ਉਹ ਬਹਿ ਬਹਿ ਰੋਵੇ ਦੁੱਖ, ਉਹ ਬੈਠ ਕੇ ਫਿਰ ਦੁੱਖ ਰੋਂਦੇ। ਕਿਉਂਕਿ ਸੰਸਾਰ ਵਿੱਚ ਇੱਥੇ ਤੁਸੀਂ ਦੇਖ ਲਓ, ਕਿਸੇ ਵੀ ਬੰਦੇ ਨੂੰ ਪੁੱਛ ਲਓ ਤਾਂ ਉਹ ਮਾਨਸਿਕ ਤੌਰ 'ਤੇ ਉਹ ਰੋਗੀ ਹੈਗਾ। ਕਹਿੰਦੇ ਜੋ ਦੀਸੇ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਕਿਉਂਕਿ ਸੰਸਾਰ ਵਿੱਚ ਜਿਹੜਾ ਵੀ ਦਿਸਦਾ ਉਹ ਰੋਗੀ ਹੈਗਾ। ਸਿਰਫ ਰੋਗ ਰਹਿਤ ਕੌਣ ਹੈ? ਜਿਹਨੂੰ ਸੱਚ ਦਾ ਗਿਆਨ ਹੈਗਾ। ਸਭੇ ਬੁੱਧੀ ਜਾਲੀਨ ਰਹੇ ਤਤ ਗਿਆਨ। ਕਿਉਂਕਿ ਜਿਹੜੀ ਸੰਸਾਰੀ ਗਿਆਨ ਜਿਹੜਾ ਆਪਾਂ ਲਿਆ ਹੈਗਾ, ਪੜ੍ਹਿਆ ਅਨਪੜ੍ਹਿਆ ਕਰਨਾ ਹੈਗਾ, ਅਗਿਆਨਤਾ ਉਹਦੇ ਵਿੱਚ ਹੈਗੀ। ਉਹ ਅੱਗੇ ਜਦੋਂ ਜਾਣਾ ਸਰੀਰ ਛੱਡ ਕੇ ਤਾਂ ਫਿਰ ਉਹ ਕੰਮ ਆਉਣ ਵਾਲਾ ਹੈ ਨਹੀਂ ਗਾ, ਫਿਰ ਇੱਥੇ ਹੀ ਜਾਲ ਦਿੰਦੇ ਹੈਗੇ। ਇੱਕ ਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁੱਖ, ਜੋ ਤਿਸ ਭਾਵੈ ਸੋ ਥੀਏ ਨਾਨਕ ਕਿਆ ਮਨੁੱਖ। ਨਾਨਕ ਜੀ ਕਹਿੰਦੇ ਹਨ ਕਿ ਜਿਹੜਾ ਕਿਸੇ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ। ਜਿਵੇਂ ਜਿਵੇਂ ਹੁਕਮ ਨੂੰ ਮਨਜ਼ੂਰ, ਹੁਕਮ ਕੀ ਕਰਦਾ ਹੈ, ਜਿੱਦਾਂ ਕਿਸੇ ਦੀ ਇੱਛਾ ਹੈਗੀ ਉਹਦੇ ਹਿਸਾਬ ਨਾਲ ਹੁੰਦਾ ਹੀ। ਹੁਕਮ ਦਾ ਕੰਮ ਹੈਗਾ, ਜਿਵੇਂ ਮਾਂ ਪਿਓ ਦਾ ਕੰਮ ਹੈਗਾ ਬੱਚੇ ਨੂੰ ਪੜ੍ਹਨ ਦੇ ਵਾਸਤੇ ਸਹੀ ਸਹੂਲਤ ਦੇਣੀ, ਉਹਨੂੰ ਬਸਤਰ ਦੇਣੇ, ਉਹਨੂੰ ਰਹਿਣ ਦੀ ਜਗ੍ਹਾ ਦੇਣੀ, ਉਹਦੇ ਪੜ੍ਹਾਈ ਲਈ ਪੈਸੇ ਟਕੇ ਦੇਣੇ। ਅੱਗੇ ਬੱਚੇ ਦੀ ਮਰਜ਼ੀ ਹੈ ਕਿ ਉਹ ਪੜ੍ਹੇ ਨਾ ਪੜ੍ਹੇ। ਇਸੇ ਤਰ੍ਹਾਂ ਜਿਹੜਾ ਹੁਕਮ ਹੈ, ਜਿਹੜਾ ਆਪਣੇ ਸੰਸਾਰੀ ਆਪਾਂ ਸਾਰੇ ਹਰ ਜੀਓ ਮਾਤਾ, ਹਰ ਜੀਓ ਪਿਤਾ, ਹਰ ਜੀਓ ਮਾਈ ਬਾਪ ਆਪ ਹੈ, ਕਿ ਉਹ ਸਾਰਿਆਂ ਦਾ ਆਪਣਾ ਹਰ ਜਿਹੜਾ ਹੈਗਾ ਹੁਕਮ ਹੈਗਾ ਮਾਈ ਬਾਪ ਹੈਗਾ। ਉਹਨੇ ਆਪਣੇ ਲਈ ਆ ਸ੍ਰਿਸ਼ਟੀ ਪੈਦਾ ਕੀਤੀ ਹੈ, ਪੰਜ ਤੱਤ ਪੈਦਾ ਕੀਤੇ ਹੈਗੇ ਆ। ਪ੍ਰੋਬਲਮ ਆਪਣੇ ਵਿੱਚ ਹੈਗੀ ਆ, ਜੇ ਅਸੀਂ ਅਗਿਆਨਤਾ ਵਿੱਚ ਹੁਕਮ ਵਿੱਚ ਨਹੀਂ ਚੱਲਦੇ ਤਾਂ ਇੱਥੇ ਬਹਿ ਬਹਿ ਰੋਵੇ ਦੁੱਖ, ਦੁੱਖ ਰੋ ਰਹੇ ਹਾਂ, ਦੁਖੀ ਹੋ ਰਹੇ ਹਾਂ। ਹੁਕਮ ਵਿੱਚ ਚੱਲਦੇ ਤਾਂ ਆਪਾਂ ਨੂੰ ਸੁੱਖ ਹੋ ਸਕਦਾ ਹੈਗਾ। ਅਤੇ ਇਸ ਤਰ੍ਹਾਂ ਜਿਹੜਾ ਹੁਕਮ ਹੈਗਾ, ਜੋ ਤਿਸ ਭਾਵੇ ਸੋ ਥੀਏ ਨਾਨਕ ਕਿਆ ਮਨੁੱਖ। ਨਾਨਕ ਜੀ ਕਹਿੰਦੇ ਮਨੁੱਖ ਤਾਂ ਕੁਝ ਵੀ ਨਹੀਂ ਕਰ ਸਕਦਾ, ਜੋ ਤਿਸ ਭਾਵੇ। ਹੁਣ ਜਿਹੜਾ ਇਹਦੇ ਮੂਲ ਨੂੰ ਭਾਉਂਦਾ ਹੈਗਾ ਉਹਦੇ ਅਨੁਸਾਰ ਹੁੰਦਾ ਹੈ। ਕਿਉਂਕਿ ਜਿਸ ਤਰ੍ਹਾਂ ਆਪਣੇ ਮੂਲ ਦੀ ਇੱਛਾ ਹੈਗੀ ਆ, ਨਾਨਕ ਰਚਨਾ ਪ੍ਰਭ ਰਜੀ ਬਹੁ ਵਿਧ ਅਨੇਕ ਪ੍ਰਕਾਰ। ਕਿਉਂਕਿ ਰਚਨਾ ਜਿਹੜੀ ਆਪਣੇ ਮੂਲ ਦਾ ਵਿੱਚ ਕਮੀ ਆਈ ਆ ਤਾਂ ਇਹ ਉਹਦਾ ਇੱਥੇ ਜਨਮ ਹੋਇਆ। ਹੁਕਮ ਉਹਨੂੰ ਪੜ੍ਹਾਉਣਾ ਚਾਹੁੰਦਾ ਹੈਗਾ, ਸ਼ਬਦ ਗੁਰੂ ਉਹਨੂੰ ਸੱਚ ਦਾ ਗਿਆਨ ਦੇਣਾ ਚਾਹੁੰਦਾ ਹੈਗਾ। ਜੇ ਉਹ ਨਹੀਂ ਲੈਣਾ ਚਾਹੁੰਦਾ ਤਾਂ ਵੀ ਹੁਕਮ ਨੂੰ ਕੋਈ ਪ੍ਰੋਬਲਮ ਨਹੀਂ ਹੈ। ਇਸ ਕਰਕੇ ਉਹ ਇਹਦੀਆਂ ਇੱਛਾ ਅਨੁਸਾਰ ਇਹਨਾਂ ਨੂੰ ਫ੍ਰੀ ਛੱਡਿਆ ਹੋਇਆ ਹੈ। ਸਵੈਭੰਗ ਸ਼ਕਤੀ ਹੈਗੀ ਇਹਦੇ ਕੋਲ। ਜਿਨ੍ਹਾਂ ਨੂੰ ਗਿਆਨ ਹੈਗਾ ਉਹਨਾਂ ਦੀ ਇੱਛਾ ਸ਼ਕਤੀ ਇਹਨਾਂ 'ਤੇ ਕੰਟਰੋਲ ਕਰਦੀ ਹੈਗੀ। ਉਹ ਹੁਕਮ ਉਹ ਕੰਟਰੋਲ ਕਰਦਾ ਹੈ ਅਤੇ ਇਹ ਆਪਣੀ ਅਗਿਆਨਤਾ ਦੇ ਵਿੱਚ ਇਹ ਮੁੜ ਜਨਮ ਲੈਂਦੇ ਰਹਿੰਦੇ ਹੈ। ਇਸ ਸ਼ਬਦ ਵਿੱਚ ਜਿਹੜੀ ਮਨਮੁਖੀ ਬੁੱਧੀ ਹੈਗੀ ਉਹ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਣ ਕਰਕੇ ਦੁੱਖ ਪਾਉਂਦੀ ਹੈ ਅਤੇ ਮੁੜ ਜੰਮਦੀ ਹੈਗੀ ਹੈ। ਅਤੇ ਦੂਸਰੇ ਪਾਸੇ ਜਿਹੜੀ ਗੁਰਮੁਖੀ ਬੁੱਧੀ ਹੈ, ਜਿਹੜੀ ਹੁਕਮ ਅਨੁਸਾਰੀ ਬੁੱਧੀ ਹੈਗੀ ਆ, ਹੁਕਮ ਵਿੱਚ ਚੱਲਣ ਨਾਲੋਂ ਸੁੱਖ ਪਾਉਂਦੀ ਹੈ। ਅਤੇ ਇਹੀ ਸਿੱਖਣ ਨੂੰ ਮਿਲਦਾ ਕਿ ਜੇ ਆਪਾਂ ਹੁਕਮ ਵਿੱਚ ਚੱਲਾਂਗੇ ਤਾਂ ਹੁਕਮ ਆਪਣੇ ਨਾਲ ਖੜਾ ਹੈਗਾ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਆਪਣੀ ਮਰਜ਼ੀ ਦੇ ਕਰਕੇ ਕੋ ਹੁਕਮ ਤੋਂ ਨੇੜੇ ਜਾਂ ਦੂਰ ਹੈ, ਪਰ ਹੁਕਮ ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਤਿਸ ਸਦਾ ਸੰਭਾਲੇ। ਹੁਣ ਉਹ ਤਾਂ ਨਾਲ ਹੈਗਾ ਪਰ ਆਪਾਂ ਉਹਨੂੰ ਯਾਦ ਨਹੀਂ ਕਰਦੇ, ਉਹਦੇ ਅਨੁਸਾਰ ਨਹੀਂ ਚੱਲਦੇ ਅਤੇ ਉਹਨੂੰ ਸੰਭਾਲਦੇ ਨਹੀਂ ਹੈਗੇ। ਉਹਦੇ ਅਨੁਸਾਰ ਆਪਣੀ ਬੁੱਧੀ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਆਪਾਂ ਦੁਖੀ ਹੋ ਰਹੇ ਹਾਂ। ਜੇ ਆਪਾਂ ਹੁਕਮ ਵਿੱਚ ਚੱਲਾਂਗੇ ਤਾਂ ਆਪਣਾ ਜਿਹੜਾ ਇੱਥੋਂ ਛੁਟਕਾਰਾ ਹੋ ਸਕਦਾ, ਆਪਣੀ ਅਗਿਆਨਤਾ ਘੱਟ ਸਕਦੀ ਹੈ ਅਤੇ ਆਪਾਂ ਨੂੰ ਸੱਚ ਦਾ ਗਿਆਨ ਹੋ ਸਕਦਾ ਹੈ। ਜੇ ਕਿਸੇ ਨੂੰ ਕੋਈ ਗੁਰਬਾਣੀ ਬਾਰੇ ਸ਼ੰਕਾ ਹੋਵੇ, ਕੋਈ ਕੁਐਸਚਨ ਹੋਵੇ ਤਾਂ ਉਹ ਪੁੱਛ ਸਕਦਾ ਹੈ। ਅਸੀਂ ਜਿਵੇਂ ਗੁਰੂ ਦਾ ਹੁਕਮ ਹੋਵੇਗਾ ਉਹਦੇ ਅਨੁਸਾਰ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।